जस टीवी देख रहे हो तुसीं, मैं केपी सिंह तुहाड़ा स्वागत करता। पंजाब दे विच नशे की समस्या अज की नहीं हैगी, मुल्क विच नशे की समस्या अज की नहीं हैगी, पूरी दुनिया विच नशे की समस्या जिहड़ी बहुत पुरानी हैगी है, पर पंजाब विच इसदी सियासत मायने रखती है। इस सियासत दे विचाले लोक सभा चोणां खत्म हुंदियां, नतीजे आउंदियां, नतीजियां तों बाद कैप्टन अमरिंदर सिंह पंजाब दे मुख्यमंत्री प्रधानमंत्री नरेंद्र मोदी नूं चिट्ठी लिखते हैं। चिट्ठी विच कौमी ड्रग पॉलिसी की गल की जा रही है, नैशनल ड्रग पॉलिसी का जिक्र किया जा रहा है। पहला भी मुद्दा चुकया सी, दोबारा फिर चुकया गया, इस सियासत फिर पखी है, सियासत ने पखना ही सीगा, जाहिर जी गल है। एक दूजे ते इल्जाम लाए जा रहे हैं, तो सवाल यह है कि एक दूजे को गुमराह किया जा रहा है, कि लोगों को गुमराह किया जा रहा है। सवाल बहुत सारे है, तो सवाल एको पुछांगे कि कौमी नीति नाल मुकेगा नशा। नशा ते नीति अज बहस इसलिए कर रहे हैं, नशे ते नीति कैसे अपनानी चाहिए है कि सवाल बड़ा महत्वपूर्ण है। पंजाब में नशे के मुद्दे सियासत मुड़ पकी है, मुख्यमंत्री कैप्टन अमरिंदर सिंह ने प्रधानमंत्री मोदी को चिट्ठी लिखी है, उस सियासत पकी है। नशे की समस्या के खात्मे दे लई कौमी ड्रग नीति की मांग मुड़ चुकी गई है, इस तो पहले भी मांग की गई सी। कैप्टन अमरिंदर सिंह ने चिट्ठी में तीन पड़ावी हल का सुझाव दिता है। कैप्टन की मोदी को चिट्ठी से सियासी विरोधियों ने सूबा सरकार घेरी है, जाहिर जी गल है, पहला भी घेरते रहे, हूँ फिर घेर लिया, एक दूजे को घेरते रहते हैं, नशा का हल कोई नहीं करता पाया है। सीएम की चिट्ठी से केंद्रीय मंत्री हरसिमरत बादल ने सवाल चुके हैं। कैप्टन अमरिंदर सिंह ने हरसिमरत के इतराजा मुढ़ो खारिज किया, कहा कि गुमराह ना किया जाए जनता को, योजे सवाल है जो हरसिमरत बादल ने उन्होंने जवाब दिता गया। सियासत कहती की है, पहला सुन लिया। पहले तो कैप्टन साहब को मैं बेनती करांगी, दसम पिता दे झूठी सौह जिहड़ी तुसी खाधी सी, पहले तो अपनी सौह नूं तुसी पूरा करो। जिहड़ा तुसी कहिंदे सी कि पंजाब तो नशे दे लक तुसी तोड़ दोगे, आप दा काम पूरा करो। मोदी साहब अपना काम कर रहे ने, बहुत वधिया तरीके नाल कर रहे ने, सारा देश उहनां दे काम। इह तां सारिआं नूं पता यार, सारी इलैक्शन च इही गल चलदी रही है, गुटके दे हाथ रख के सौह खाधी पूरी नहीं हो सकी, और नशा उस तरह विक रहा, वो तो भी ज़्यादा विक रहा, यह हुण नवीं गल तां नहीं, सारिआं नूं पता इस गल दा। गुरु साहब ने जिहड़ी गुरबाणी दे विच वेखो, उन्होंने हर नशे दे अगेंस्ट गल कीती है। किसी भी पंजाबी नूं कदी भी नशे बारे गल नहीं करनी चाहिए, जिहड़ा पंजाबी नशे की गल करता ये गुरु तो बेमुख हो के गल कर। बड़ा सवाल पूछा जाएगा इस डिबेट कि नशा की रोकथाम लिए कैप्टन कोल इकली कौमी नीति का हल ही बचा, इस सवाल पर बहस की जाएगी। पैनल साडा मौजूद हैगा, हुण तुहाडा तारुफ करा रहे, शशिकांत जी, साबका DGP जेल, इन्होंने नशे के खिलाफ कई पटिशन भी पाई सीगियां, उह पटिशन दे विचाले इन्हू की जवाब मिलिया उसका जिक्र तकरीबन हर डिबेट में हुंदा है, पर जो नशे की गल हुंदी है शशिकांत खरा नूं सजना लाजमी हो जाता। शशिकांत जी, तुहाडा बहुत स्वागत है। डॉक्टर पहला गर्ग हैल्थ एक्सपर्ट के तौर पर साडे मौजूद रहणगे, सेहत मार के तौर पर नशे बारे किहो जी पॉलिसी होनी चाहिए, किहो जी नीति होनी चाहिए, इन्हां नूं भी बड़ी अच्छी जानकारी हैगी है, क्योंकि इन्हां दा जिहड़ा पिछोकड़ हैगा वह सारा इन्हां कम्मां विच लंघिया हैगा। बाफरी यूनिवर्सिटी ऑफ हैल्थ साइंस दे विच साबका रजिस्ट्रार के तौर पर इन्होंने कार्यकाल निभाया हैगा। गर्ग साहब, तुहाडा बहुत स्वागत है। डॉक्टर मेजर APS सुनवारिया भारतीय जनता पार्टी के नुमाइंदे हैगे, ये नाल खुद डॉक्टर भी है, इन्हों पता है नशे की समस्या किड्डी वड्डी हैगी है, तो जो डॉक्टर एक पॉलिटिक्स के हों तो फिर नशे की समस्या वड्डी लगती है या नहीं, या सिर्फ सियासत लगती है, ये डॉक्टर मेजर APS सुनवारिया समझने की कोशिश करेंगे। अकाली दल इन्हों सहयोगी है, वो पुरानी पार्टी है, इन्होंने भाईवाल है, वो इस डिबेट में नहीं है, इन्हों तो ही अकाली दल का भी जवाब लिता जाएगा। सुनवारिया साहब, तुहाडा बहुत स्वागत है। जगतार सिंह संघेड़ा आम आदमी पार्टी के बुलाए सूबा सकत्र ने पंजाब के आप इकाई के, सब तो बड़ा सवाल इन्हों है कि ड्रग मुद्दे पर जिहड़े इल्जाम लाए थे कि उन्होंने पिछे हट गया ज अज भी कायम है, सवाल है क्योंकि इन्हों की माफ़ी से भी सवाल उठते हैं। अज माफ़ी का मुद्दा नहीं है, अज मुद्दा यह है कि पंजाब के लोगों को गुमराह कौन कर रहा है, कि सियासत कर रही है। संघेड़ा साहब, तुहाडा बहुत स्वागत है। सब तो पहला सवाल डॉक्टर मेजर APS सुनवारिया तुहानू पुछना, सुनवारिया साहब कैप्टन साहब ने चिट्ठी लिखी है, कि जवाब दोगे? KP जी, देखिए ये जी चिट्ठी लिखी है तो यह मतलब है कि जिन्होंने प्रोमिस किया जो जिस वायदे से वो इन्नी ज़्यादा मेजोरिटी लेके आए थे कि मैं चार हफ्त्या जरा नशा खत्म कर देंगा, नशा लक तोड़ देंगे, हाँ लक तोड़ देंगा, तो कहने का मतलब असी हूँ देख 2.5 साल तो देख चुके ने, और जिदा का लक टूटिया जेडे सिख चली दे कम किते सी
चलो आज वो टॉपिक बड़ा सीरियस है तो इनू मैं सीरियस लेने की गल करदा कि पंजाब गवर्नमेंट इनू खत्म करने वाले लक तोड़न विच फेल हो गई तो हुण क्योंकि जनता तो देखती है हुण जनता भारतीय जनता पार्टी जां केंद्र सरकार की जिम्मेवारी की हैगी है जे पंजाब सरकार मन रही हैगी कि उन्होंने तो उस चीजा अगे नहीं वध्या जा रहा केंद्र सरकार तो बिना तो फिर तुम सहयोग देना शुरू कर दो ना, पक्का देखिए पूरे मुल्क की समस्या उसमें कोई दो राय नहीं है। के पी जी मैं दसना चाहता कि साड़ी सरकार एनडीए की सरकार इन्होंने मामलों से बहुत सेंसिटिव है। मैं थोड़ा ध्यान दिला चाहता हैल्थ पॉलिसी जो बनी तो पहली बार 2007 तो हैल्थ पॉलिसी नहीं थी, तुम ड्रग पॉलिसी की गल कर रहे हो, हैल्थ पॉलिसी 2017 नैशनल लैवल पर बनाई गई है। तो ये जरा मुद्दा चिट्ठी लिखी गई ने ये कप्तान साहब, मैं तो कहना सारे चीफ मिनिस्टर जोड़े हैं लोग चिट्ठी ना लिखन एक बैठ करके जिदा साढ़े को GST काउंसिल बनी हुई ने उदा तक बैठ करके एदा तो सीरीयस मामला, ये मामला बहुत सीरीयस है। आपस में एक दूसरे से आरोप लगा के असी बच नहीं सकते, चाहे सत्ता में हो चाहे विपक्ष में हो, सानू कोई कंक्रीट सोल्यूशन इदा ढूंढना पड़ेगा वरना द कंट्री जेडी यूथ इज बीइंग स्पॉइल्ड लाइक एनीथिंग। जगतार सिंह संघेड़ा आम आदमी पार्टी असते की कहना चाहते हैं? देखो जी चिट्ठियां लिखण नाल गल थोड़ी निबड़नी है, जो पहला इलेक्शन दौरान वादे किए गए थे हाँ जी वो पंजाब नूं नशा मुक्त करने किए गए थे, नाल सौंह भी खाधी गई सी, वो तो हुण सारयां नूं पता हर मंच तो यह गलबात हुंदी है। बट मैं तो यह कहूँगा कि आम आदमी पार्टी इस गल की धारनी है कि उहदे ते इफेक्टिव कार्रवाई नहीं की। SIT बनाई, कार्रवाई शुरू हुई, जो बड़े बंदियां दे नाम आने लगते थे तो वो फेर बदल हुंदा रहिंदा सीगा। सो उस सिंसैरिटी दे नाल कार्रवाई नहीं की। नशे की रोकथाम जिहड़ी है तीन पड़ा भी गलबात करनी हुंदी है, एक तो इनफोर्समेंट साइड से पुलिस एक्शन होना है, इनफोर्समेंट एजेंसियां का एक्शन होना है जिहदे नाल नशे की सप्लाई लाइन तोड़नी है, वड्डे लोगों के विरुद्ध कार्रवाई करने लई इच्छा शक्ति ते ओह प्रैक्टिकली ओह कार्रवाई करनी हुंदी है। उस तो बाद जिहड़े नशेड़ी बच्चे नशे के आदि हो गए आ उन्हां दा इलाज करवाउणा हुंदा, उस तो बाद उन्हां दा मनोविज्ञानिक इलाज करवाउणा हुंदा आ, वख-वख प्रामां च कार्रवाई करनी हुंदी है। इन्हां ने डेटा जरूर दिता है कैप्टन अमरिंदर सिंह उन्होंने अपनी लैटर दे विच, पर वह कोई डेटा ऑथेंटिकेटर नहीं है। पहला एक बार शायद तुहानू याद होवे 3-4 महीने पहला इन्हां ने कहा सी वी वड्डे तस्कर सारे ही बाहर जाके बैठ गए हैं, हुण उह कहिंदे कुछ बाहर जाके बैठ गए हैं, कुछ मुख्यमंत्री साहब की स्टेटमेंट है, जां तां उन्हां दी सूची जारी करन ना ਕਿਹੜੇ ਕਿਹੜੇ ਤਸਕਰ ਬਾਹਰ ਜਾ ਕੇ ਬੈਠ ਗਏ ਆ, ਜਾਂ ਦੱਸਣ ਵੱਡੇ ਅੰਦਰ ਕਿ ਕਿਹੜੇ ਤਸਕਰ ਵੱਡੇ ਆ ਜਿਹੜੇ ਅੰਦਰ। ਸੋ ਇੱਕ ਤੁਸੀਂ ਹੁਣ ਦੱਸ ਸਕਦੇ ਹੋ ਕਿਹੜੇ ਤਸਕਰ ਹੈਗੇ? ਮਤਲਬ ਕਿਉਂਕਿ ਬਿਆਨ ਤਾਂ ਤੁਸੀਂ ਬਹੁਤ ਦਿੱਤੇ ਸੀ, ਵੈਸੇ ਮੈਂ ਸਵਾਲ ਨਹੀਂ ਲੈ ਕੇ ਆਉਂਦਾ ਬਿਆਨ ਅਸੀਂ ਦਿੱਤੇ ਸੀ ਕਿਉਂਕਿ ਜੇ ਤੁਸੀਂ ਕੈਪਟਨ ਅਮਰਿੰਦਰ ਤੇ ਸਵਾਲ ਚੁੱਕਦੇ ਹੋ, ਗੱਲ ਸੁਣ ਲਓ, ਅਸੀਂ ਬਿਆਨ ਨਹੀਂ ਦਿੱਤੇ, ਪ੍ਰੈਕਟੀਕਲੀ ਅਸੀਂ ਸੰਘਰਸ਼ ਕੀਤਾ, ਸੰਘਰਸ਼ ਕਰਦੇ ਆ ਰਹੇ ਹਾਂ, ਅਸੀਂ ਕੋਈ ਮੁੱਦਾ ਨਹੀਂ ਛੱਡਿਆ। ਉਹ ਜਿਹੜੀ ਗੱਲ ਹੈ ਮੈਨੂੰ ਪਤਾ ਤੁਸੀਂ ਕਿੱਥੋਂ ਬੋਲ ਰਹੇ ਹੋ, ਅਸੀਂ ਬਿਆਨ ਬਹੁਤ ਦਿੱਤੇ ਸੀ ਦੀ ਗੱਲ ਨਹੀਂ, ਅਸੀਂ ਅੱਜ ਵੀ ਬਿਆਨ ਦੇ ਰਹੇ ਹਾਂ ਜਿਨ੍ਹਾਂ ਤਸਕਰਾਂ ਦਾ ਅਸੀਂ ਨਾਂ ਲਿਆ ਸੀ, ਜਾਂ ਬਿਕਰਮ ਸਿੰਘ ਮਜੀਠੀਆ ਦਾ ਅਸੀਂ ਨਾਂ ਲਿਆ ਸੀਗਾ ਅਤੇ ਉਹ EDGR ਰਿਪੋਰਟਸ ਦੇ ਆਧਾਰ 'ਤੇ ਨਾਂ ਲਿਆ ਸੀਗਾ। ਔਰ ਜਿਹੜੀ ਤੁਸੀਂ ਦੂਸਰੀ ਗੱਲ ਸਹਿਮਤਾ ਮਾਰਦੇ ਜਿਹੜੀ ਗੱਲ ਨੂੰ, 33 ਕੇਸਾਂ ਦੇ ਵਿੱਚ ਅਸੀਂ ਲਿਖ ਕੇ ਦਿੱਤਾ ਆ, ਜੇ ਸਾਡੇ ਯੂਨਿਟ ਨੇ ਸਲਾਹ ਕੀਤੀ ਹੁੰਦੀ ਤਾਂ ਅਸੀਂ 32 ਕੇਸਾਂ 'ਚ ਸ਼ਾਇਦ ਮਾਫੀ ਮੰਗ ਲੈਂਦੇ, 33ਵੇਂ 'ਚ ਨਹੀਂ ਸੀ ਮੰਗਦੇ, 33ਵੇਂ 'ਚ ਨਹੀਂ ਮੰਗਦੇ। ਹਾਂ ਬਿਲਕੁਲ, ਇਹਦਾ ਮਤਲਬ ਤੁਹਾਡੇ ਯੂਨਿਟ ਨਾਲ ਸਲਾਹ ਨਹੀਂ ਹੋਈ, ਬਟ ਇਹਦਾ ਮਤਲਬ ਇਹ ਨਹੀਂ ਹੈ ਵੀ ਜਿਹੜੀ ਸਰਕਾਰ ਪਾਵਰ 'ਚ ਆ ਗਈ ਆ ਇਹ ਉੱਪਰੀ ਪੱਧਰ 'ਤੇ ਹੋਇਆ ਸੀ ਫੈਸਲਾ ਜਿਹੜਾ ਮਾਫੀ ਵਾਲਾ, ਜਿਹੜੀ ਸਰਕਾਰ ਪਾਵਰ 'ਚ ਆ ਗਈ ਆ ਇਹ ਨਸ਼ਾ ਮੁਕਤੀ ਕਰਨਾ ਉਹਦਾ ਉਹਦੀ ਡਿਊਟੀ ਬਣਦੀ ਹੈ, ਔਰ ਫਿਰ ਇਹ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ। ਮੈਂ ਚਿੱਠੀ ਲਿਖਣ ਦੇ ਖਿਲਾਫ ਨਹੀਂ ਹੈ, ਪਰ ਚਿੱਠੀ ਲਿਖਣ ਨਾਲ ਇਹਨਾਂ ਦੀ ਆਪਣੀ ਜ਼ਿੰਮੇਵਾਰੀ ਖਤਮ ਨਹੀਂ ਹੋ ਜਾਂਦੀ। ਤੁਹਾਨੂੰ ਲੱਗਦਾ ਕਿ ਚਿੱਠੀ ਲਿਖਣ ਦੀ ਬਜਾਏ ਚਿੱਠੀ ਲਿਖ ਕੇ ਇਹਨਾਂ ਨੇ ਹੱਥ ਖੜੇ ਕਰਤੇ ਨਸ਼ਿਆਂ ਦੇ ਮੁੱਦੇ ਤੇ? ਨਹੀਂ, ਹੱਥ ਤਾਂ ਪਹਿਲਾਂ ਤੋਂ ਹੀ ਖੜੇ ਆ, ਇਹਨਾਂ ਨੇ ਜਿਹੜੀ ਪਹਿਲਾਂ ਸ਼ੁਰੂ ਕੀਤੀ ਸੀ ਕਾਰਵਾਈ ਉਹ ਪ੍ਰੈਕਟੀਕਲੀ ਬੰਦ ਕਰਤੀ ਆ, ਜਦੋਂ ਇਹਨਾਂ ਨੇ ਕਹਿਣਾ ਸ਼ੁਰੂ ਕਰਤਾ ਕਿ ਅਸੀਂ ਲੱਕ ਤੋੜਤਾ ਜੀ, ਲੱਕ ਪਤਾ ਨਹੀਂ ਕਿਹਦਾ ਤੋੜਤਾ, ਸਾਨੂੰ ਤਾਂ ਪਤਾ ਨਹੀਂ ਲੱਗਿਆ। ਕੋਈ ਨਾਮੀ ਸਮਗਲਰ ਤੁਸੀਂ ਦੱਸੋ, ਜਿਹਦੇ ਕੋਈ ਨਾਮੀ ਸਮੇਂ ਮੀਡੀਆ ਪੱਕਾ ਨਹੀਂ ਦੱਸ ਦੇਣ, ਕੋਈ ਨਾਮੀ ਸਮਗਲਰ ਅੰਦਰ ਹੈਗੇ ਆ ਜਿਹੜੇ ਡਰੱਗ ਦੇ? ਚਲੋ ਮੈਂ ਛੋਟਾ ਬ੍ਰੇਕ ਲੈਣਾ, ਬ੍ਰੇਕ ਕਰੋ। ਨੋਨ ਹੈ ਪੋਲੀਟੀਕਲ ਬੰਦੇ ਤੇ ਸੀਨੀਅਰ ਅਫੀਸ਼ੀਅਲਸ, ਚਾਹੇ ਉਹ ਪੁਲਿਸ ਦੇ ਹੋਣ ਚਾਹੇ ਦੋ ਦੇ ਇਸ ਰੈਕਟ ਦੇ ਵਿੱਚ ਇਨਵੋਲਵਡ ਨੇ। ਠੀਕ ਹੈ, ਮੈਂ ਇੱਕ ਛੋਟਾ ਬ੍ਰੇਕ ਲੈਣਾ, ਬ੍ਰੇਕ ਤੋਂ ਵਾਪਸ ਮੈਂ ਸ਼ਸ਼ੀਕਾਂਤ ਖਰਾ ਕੋਲ ਵੀ ਆਊਂਗਾ ਅਤੇ ਡਾਕਟਰ ਪਹਿਲਾ ਗਰ ਖਰਾ ਕੋਲ ਵੀ ਆਊਂਗਾ, ਕਿਉਂਕਿ ਸਮਝਣ ਦੀ ਇਹਨਾਂ ਜ਼ਰੂਰਤ ਹੈਗੀ ਹੈ। ਸਿਆਸਤ ਆਪਦੇ ਤਰੀਕੇ ਨਾਲ ਕੰਮ ਕਰਦੀ ਹੈਗੀ ਹੈ, ਪਰ ਇੱਕ ਸਵਾਲ ਬੜਾ ਮਹੱਤਵਪੂਰਨ ਹੈਗਾ ਕਿ ਕੌਮੀ ਨੀਤੀ ਨਾਲ ਨਸ਼ਾ ਖਤਮ ਹੋ ਜਾਵੇਗਾ? ਬ੍ਰੇਕ ਤੋਂ ਵਾਪਸ ਆ ਰਹੇ ਹਾਂ। ਸਵਾਲ ਇੱਕ ਪੁੱਛ ਰਹੇ ਹਾਂ, ਸਵਾਲ ਅਸੀਂ ਇਹ ਪੁੱਛ ਰਹੇ ਹਾਂ ਕਿ ਨਸ਼ਿਆਂ ਦੀ ਰੋਕਥਾਮ ਲਈ ਕੈਪਟਨ ਕੋਲ ਇਕੱਲੀ ਕੌਮੀ ਨੀਤੀ ਦਾ ਹੱਲ ਹੀ ਬਚਿਆ? ਸ਼ਸ਼ੀਕਾਂਤ ਜੀ,
ਇਹ ਚਿੱਠੀ ਹੈ ਮੇਰੇ ਕੋਲ ਕੈਪਟਨ ਅਮਰਿੰਦਰ ਸਿੰਘ ਦੀ। ਇਹਨਾਂ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਕਿ ਐਸ ਟੀ ਐਫ ਦਾ ਗਠਨ ਕੀਤਾ ਗਿਆ, 25,000 ਕੇਸ ਰਜਿਸਟਰ ਕੀਤੇ ਗਏ, 30,000 ਜਿਹੜੇ ਡਰੱਗ ਦੇ ਕੇਸਾਂ ਵਿੱਚ ਇਨਵੋਲਵ ਸੀਗੇ ਉਹਨਾਂ ਨੂੰ ਅਰੈਸਟ ਕੀਤਾ ਗਿਆ, 709 ਕਿਲੋਗ੍ਰਾਮ ਹੈਰੋਇਨ ਫੜੀ ਗਈ। ਇਹਦਾ ਮਤਲਬ ਹੈ ਪੰਜਾਬ ਵਿੱਚ ਨਸ਼ਾ ਤਾਂ ਹੈ, ਨਸ਼ਾ ਜੇ 2 ਸਾਲਾਂ ਵਿੱਚ ਜੇ ਨਸ਼ੇ ਦੀ ਇਹ ਰਿਪੋਰਟ ਹੈਗੀ ਹੈ, ਜੇ ਇਸ ਨੂੰ ਅਸੀਂ ਸਾਰਾ ਕੁਝ ਮੰਨ ਲਈਏ, ਜਿਵੇਂ ਸੰਗੇੜਾ ਸਾਹਿਬ ਕਹਿ ਰਿਹਾ ਕਿ ਇਹ ਇਹਨੂੰ ਅਸੀਂ ਅਥੈਂਟਿਕ ਨਹੀਂ ਮੰਨਦੇ, ਇਹਨਾਂ ਉੱਥੇ ਤੁਸੀਂ ਅਥੈਂਟਿਕ ਮੰਨਦੇ ਹੋ? ਦੇਖੋ, ਪਹਿਲੇ ਤਾਂ ਮੈਂ ਇਸ ਗੱਲ 'ਤੇ ਸ਼ੁਰੂ ਕਰਾਂਗਾ, ਪੋਲੀਟੀਕਲ ਗੱਲਾਂ ਦੀ ਜਿਹੜੀ ਹੈਗੀਆਂ ਨੇ। ਇਸ ਮੁਲਕ ਦੇ ਵਿੱਚ ਕੋਈ ਵੀ ਪੋਲੀਟੀਕਲ ਪਾਰਟੀ, ਕੋਈ ਵੀ ਸਟੇਟ ਇਸ ਮਸਲੇ 'ਤੇ ਸੰਜੀਦਾ ਨਹੀਂ ਹੈਗੀ ਹੈ। ਸਾਰੇ ਜਿਹੜੇ ਹੈਗੇ ਨੇ ਦੇ ਆਰ ਜਸਟ ਪਾਸਿੰਗ ਦ ਬਕ। 2007 ਤੱਕ ਇਸ ਮੁਲਕ ਦੇ ਵਿੱਚ ਨੈਸ਼ਨਲ ਡਰੱਗ ਪਾਲਿਸੀ ਨਹੀਂ ਸੀ। 2007 ਦੇ ਵਿੱਚ ਬਣੀ, ਜਿਹਦੇ 'ਚ ਕਿੰਨੇ ਲੂਪ ਹੋਲ ਸਨ, ਕੀ ਕਹਿੰਦੇ ਸਨ ਕਿ ਇਹ ਛੰਨੀ ਹੈਗੀ ਹੈ, ਕੀ ਹੈਗੀ ਹੈ। 2012 ਦੇ ਵਿੱਚ ਪ੍ਰੈਜ਼ੈਂਟ ਗਵਰਨਮੈਂਟ ਜਿਹੜੀ ਹੁਣ ਵੀ ਆਈ ਹੈਗੀ, ਉਹਨਾਂ ਨੇ ਉਹਨੂੰ ਰਿਵਾਈਜ਼ ਕੀਤਾ, ਪਰ ਉਹਦੇ ਵਿੱਚ ਹੁਣ ਵੀ ਇੰਨੇ ਸਾਰੇ ਲੂਪ ਹੋਲਸ ਹੈਗੇ ਨੇ। ਪਹਿਲੀ ਤਾਂ ਗੱਲ ਮੈਂ ਇਹ ਕਹਿਣਾ ਚਾਹੁੰਦਾ, ਕੋਈ ਵੀ ਸਟੇਟ, ਚਾਹੇ ਕਾਂਗਰਸ ਦੀ ਹੈਗੀ ਹੈ, ਚਾਹੇ ਬੀਜੇਪੀ ਦੀ ਹੈਗੀ ਹੈ, ਚਾਹੇ ਆਮ ਆਦਮੀ ਪਾਰਟੀ ਦੀ ਹੈਗੀ ਹੈ, ਕਿਸੇ ਹੋਰ ਪਾਰਟੀ ਦੀ ਹੈਗੀ ਹੈ, ਨਨ ਆਫ ਦੇਮ ਇਜ਼ ਸੀਰੀਅਸ। ਦਿੱਲੀ ਦੇ ਵਿੱਚ ਡਰੱਗਸ ਹੈਗੀਆਂ ਨੇ, ਇਸ ਮੁਲਕ ਦੇ ਹਰ ਸਟੇਟ ਦੇ ਵਿੱਚ ਡਰੱਗਸ ਹੈ, ਨੰਬਰ 1। ਨੰਬਰ 2, ਕੈਪਟਨ ਸਾਹਿਬ ਨੇ ਜਿਹੜੀ ਚਿੱਠੀ ਲਿਖੀ ਹੈ, ਮੈਂ ਸਮਝਦਾ ਚਿੱਠੀ ਲਿਖਣੀ ਚਾਹੀਦੀ ਸੀ, ਸਹੀ ਮੁੱਦਾ ਹੈਗਾ, ਪਰ ਇਹ ਸਿਰਫ ਇਸ ਗੱਲ 'ਤੇ ਨਾ ਆਏ ਕਿ ਅਸੀਂ ਜਿਹੜਾ ਹੈਗਾ ਬਾਲ ਜਿਹੜੀ ਹੈਗੀ ਹੈ ਗਵਰਨਮੈਂਟ ਆਫ ਇੰਡੀਆ ਦੇ ਕੋਰਟ ਦੇ ਵਿੱਚ, ਪਾਰਲੇ ਦੇ ਵਿੱਚ ਟੌਸਨ ਕਰ ਦਿੱਤੀ ਹੈਗੀ ਹੈ। ਸਟੇਟ ਗਵਰਨਮੈਂਟ ਆਪਣੀ ਰਿਸਪੋਂਸਿਬਿਲਿਟੀ ਤੋਂ ਨਹੀਂ ਹਿੱਲ ਸਕਦੀ ਹੈ। ਇਹ ਜਿਹੜੀ ਚਿੱਠੀ ਹੈਗੀ ਹੈ, ਇਹਦੇ ਫੇਸ ਵੈਲਿਊ 'ਤੇ ਮੈਂ ਇਹ ਕਹਿਣਾ ਹੈਗਾ ਕਿ ਸਟੇਟ ਗਵਰਨਮੈਂਟ ਨਸ਼ਿਆਂ ਦੀ ਸਮੱਸਿਆ ਨੂੰ ਕਰਬ ਕਰਨ 'ਚ, ਕੰਟਰੋਲ ਕਰਨ 'ਚ ਟੋਟਲੀ ਫੇਲ ਹੋ ਗਈ ਹੈਗੀ ਹੈ। ਇਸ ਕਰਕੇ ਇਹ ਸੱਜੇ ਖੱਬੇ ਕਰਕੇ ਆਪਣਾ ਇੱਕ ਫੇਸ ਸੇਵਿੰਗ ਮਾਸਕ ਜਿਹੜਾ ਹੈਗਾ ਉਹ ਬਣਾਉਂਦੀ। ਸੂਬਾ ਸਰਕਾਰ ਨੇ ਹੱਥ ਖੜੇ ਕਰਤੇ ਹੈ, ਸੂਬਾ ਸਰਕਾਰ ਨੇ ਹੱਥ ਖੜੇ ਕਰ ਦਿੱਤੇ ਹੈਗੇ ਨੇ। ਅੱਗੇ ਮੈਨੂੰ ਸਮਾਂ ਮਿਲੇਗਾ, ਮੈਂ ਡਿਟੇਲ ਦੱਸ ਵੀ ਦਿਆਂਗਾ ਕਿ ਕਿਸ ਤਰੀਕੇ ਨਾਲ ਉਹਨਾਂ ਨੇ ਆਪਣੇ ਹੱਥ ਖੜੇ ਕੀਤੇ। ਮੈਨੂੰ ਥੋੜ੍ਹਾ ਜਿਹਾ ਇਸ ਬਾਰੇ ਦੱਸੋ, 25,000 ਕੇਸਾਂ ਬਾਰੇ ਅਤੇ 30,000 ਜਿਹੜੇ ਡਰੱਗ ਦੇ ਵਿੱਚ ਇਨਵੋਲਵ ਸੀਗੇ ਬੰਦੇ ਜਿਹਨਾਂ ਨੂੰ ਅਰੈਸਟ ਕੀਤਾ। ਕਿਉਂਕਿ ਜਿਹੜੇ ਅਰੈਸਟ ਕੀਤੇ ਨੇ ਕਹਿੰਦੇ ਹੈਗੇ ਨੇ ਕਿ 30,000 ਅਰੈਸਟ ਕੀਤੇ ਹੈਗੇ, 25,000 ਉਹਨਾਂ ਨੇ ਡਰੱਗ ਸਮਗਲਰਸ ਫੜੇ ਹੈਗੇ ਨੇ। ਕੈਪਟਨ ਸਾਹਿਬ ਨੂੰ ਮੈਂ ਸਵਾਲ ਕਰਨਾ ਚਾਹੁੰਦਾ ਹੈਗਾ ਹੈ ਕੀ ਇਹ ਡਰੱਗ ਅਸਮਾਨ ਤੋਂ ਡਿੱਗਦੀ ਸੀ, ਇਸ ਮੁਲਕ ਦੇ ਵਿੱਚ ਆਈ ਕਿੱਥੋਂ? ਕੋਈ ਨਾ ਕੋਈ ਚੈਨਲ ਹੁੰਦੀ ਹੈ, ਕੋਈ ਨਾ ਕੋਈ ਕੰਡਿਊਟਸ ਹੁੰਦੇ ਹੈਗੇ ਨੇ, ਚਾਹੇ ਉਹ ਸਿਆਸੀ ਹੋਣ, ਚਾਹੇ ਪੁਲਿਸ ਦੇ ਹੋਣ, ਚਾਹੇ ਐਡਮਿਨਿਸਟ੍ਰੇਟਿਵ ਹੋਣ, ਚਾਹੇ ਸਿਵਿਕ ਸੋਸਾਇਟੀ ਦੇ ਹੋਣ। ਉਹਨਾਂ ਨੇ ਕੀ ਕੋਸ਼ਿਸ਼ ਕੀਤੀ, ਉਹਨਾਂ ਦਾ ਆਪਣਾ ਬਿਆਨ ਕਿ 30,000 ਬੰਦੇ ਫੜੇ ਗਏ ਹੈਗੇ ਆ, ਉਹਨਾਂ ਦੇ ਆਪਣੇ ਇਸ ਬਿਆਨ ਨੂੰ ਗਲਤ ਸਾਬਤ ਕਰਦਾ ਹੈਗਾ ਕਿ ਪੰਜਾਬ ਦੇ ਵਿੱਚ ਡਰੱਗਸ ਦੀ ਸਮੱਸਿਆ ਜਿਹੜੀ ਹੈਗੀ ਹੈ ਉਹਨਾਂ ਨੇ ਕੰਟਰੋਲ ਕਰ ਲਿੱਤੀ ਹੈ, ਜੈਸਾ ਕਿ ਉਹਨਾਂ ਨੇ ਪ੍ਰੋਮਿਸ ਵੀ ਕੀਤੀ ਸੀ। ਉਹਦੇ ਬਾਅਦ ਦੇਖੋ ਤਮਾਸ਼ਾ, ਕਹਿੰਦੇ ਨੇ 5,25,000 ਵਾਲੰਟੀਅਰਸ ਜਿਹੜੇ ਹੈਗੇ ਨੇ ਅਸੀਂ ਰਿਕਰੂਟ ਕਰ ਲਿੱਤੇ ਹੈਗੇ ਨੇ, ਜਿਨ੍ਹਾਂ ਨੇ ਪਤਾ ਨਹੀਂ 8,18,000 ਬੱਚਿਆਂ ਨੂੰ ਸੋਧ ਦਿੱਤੀ ਹੈਗੀ ਹੈ ਕਿ ਨਸ਼ੇ ਨਾ ਕਰੋ। ਕੀ ਕੁਆਲੀਫਿਕੇਸ਼ਨ ਸੀ ਇਹਨਾਂ ਬੰਦਿਆਂ ਦੀ, ਕਿਸ ਤਰ੍ਹਾਂ ਉਹਨਾਂ ਨੇ ਸਿਲੈਕਸ਼ਨ ਕੀਤਾ ਹੈਗਾ? ਉਹਦੇ ਬਾਅਦ ਕਹਿੰਦੇ ਨੇ ਬੱਡੀ ਪ੍ਰੋਗਰਾਮ ਬਣਾਇਆ ਹੈਗਾ ਜਿਹਦੇ 'ਚ 40,000 ਐਨਰੋਲ ਕੀਤੇ ਹੈਗੇ ਨੇ, 16,000 ਸਕੂਲ ਕੀਤੇ ਹੈਗੇ ਨੇ, ਉਹਨਾਂ ਨੂੰ ਬੇਸਿਕ ਐਜੂਕੇਸ਼ਨ ਹੈ ਵੀ ਡਰੱਗਸ ਦੀ, ਡਰੱਗ ਹੁੰਦੀ ਕੀ ਹੈਗੀ ਹੈ ਇਹੀ ਉਹਨਾਂ ਨੇ ਪੁੱਛ ਕੇ ਦੇਖ ਲਓ। ਜਿਸ ਤਰ੍ਹਾਂ ਇੱਕ ਟੀਵੀ ਦਾ ਪ੍ਰੋਗਰਾਮ ਆਇਆ ਸੀ ਕਿ ਦੇਸ਼ ਦਾ ਪ੍ਰਧਾਨ ਮੰਤਰੀ ਕੀ ਹੈਗਾ, ਉਹਦੇ ਲੋਕਾਂ ਨੂੰ ਬੱਚਿਆਂ ਨੂੰ ਪਤਾ ਹੀ ਨਹੀਂ ਸੀ। ਇਹ ਜਿਹੜੇ ਟੀਚਰ ਆ, ਜਿਹੜੇ ਬੱਡੀ ਆ, ਜਿਹੜੇ ਦੂਜੇ ਕੀਤੇ, ਉਹਨਾਂ ਨੂੰ ਬੇਸਿਕ ਸਵਾਲ ਕਰ ਲਓ ਡਰੱਗ ਕੀ ਹੈਗੀ, ਉਹਨਾਂ ਨੂੰ ਇਹੀ ਨਹੀਂ ਪਤਾ। ਤਾਂ ਕੈਪਟਨ ਸਰਕਾਰ ਨੂੰ ਬੇਨਤੀ ਹੈਗੀ ਹੈ, ਜਿਸ ਤਰ੍ਹਾਂ ਪਹਿਲੇ ਸਰਕਾਰ ਬੀਜੇਪੀ ਦੀ ਇੱਥੇ ਸੀ, ਅਕਾਲੀਆਂ ਦੀ ਸੀ, ਉਹ ਜਿਸ ਤਰ੍ਹਾਂ ਲੋਕਾਂ ਨੂੰ ਮੂਰਖ ਬਣਾ ਰਹੇ ਸੀ, ਉਹਨਾਂ ਦੀ ਅੱਖਾਂ 'ਚ ਮਿੱਟੀ ਪਾ ਰਹੇ ਸੀ, ਉਸ ਤਰ੍ਹਾਂ ਕੈਪਟਨ ਸਰਕਾਰ ਵੀ ਲੋਕਾਂ ਦੇ ਅੱਖਾਂ 'ਚ ਮਿੱਟੀ ਪਾਉਣਾ ਬੰਦ ਕਰੇ, ਐਡਮਿਟ ਕਰੇ ਕਿ ਫੇਲ ਕਰੀ ਹੈਗੀ ਹੈ। ਉਹਦੇ ਬਾਅਦ ਸਾਰੀ ਪੋਲੀਟੀਕਲ ਪਾਰਟੀਜ਼ ਨੂੰ ਲੈ ਕੇ, ਗਵਰਨਮੈਂਟ ਆਫ ਇੰਡੀਆ ਨੂੰ ਵੀ ਲੈ ਕਰਕੇ ਇਸ ਗੱਲ ਦਾ ਹੱਲ ਕਰਨ, ਹੱਲ ਕਰੋ। ਡਾਕਟਰ ਪਹਿਲਾ ਗੱਲ, ਹਾਂਜੀ, ਸਭ ਤੋਂ ਵੱਡੀ ਗੱਲ ਹੈਗੀ ਹੈ ਕਿ ਸਵਾਲ ਇਹ ਹੈਗਾ, ਕਹਿੰਦੇ ਕਿ ਬੇਵਕੂਫ ਬਣਾਇਆ ਜਾ ਰਿਹਾ, ਇਸ ਤੋਂ ਪਹਿਲਾਂ ਵਾਲੀ ਸਰਕਾਰ ਨੇ ਬਣਾਇਆ, ਹੁਣ ਵਾਲੀ ਸਰਕਾਰ ਵੀ ਬਣਾ ਰਹੀ ਹੈ। ਮੇਰਾ ਸਵਾਲ ਇਹ ਹੈਗਾ ਕਿ ਜਿਹੜੀ ਵਿੱਤੀ ਮਦਦ ਮੰਗੀ ਕੀ ਹੈ, ਇਹ ਵਿੱਤੀ ਮਦਦ ਲਈ ਤਾਂ ਨਹੀਂ ਸਾਰੀ ਚਿੱਠੀ ਹੈਗੀ? ਦੇਖੋ, ਮੈਂ ਇਸ ਦੇ ਵਿੱਚ ਨਹੀਂ ਜਾਵਾਂਗਾ, ਪਹਿਲਾਂ ਤਾਂ ਮੈਂ ਨਸ਼ਿਆਂ ਦੇ ਇੱਕ ਬਰਾਡਰ ਪ੍ਰਿੰਸੀਪਲ 'ਤੇ ਜਾਵਾਂਗਾ ਇਸ ਸਵਾਲ ਦਾ ਜਵਾਬ ਦੇਣ ਤੋਂ ਪਹਿਲਾਂ। ਨਸ਼ੇ ਨਾ ਤਾਂ ਇੱਕ ਸਟੇਟ ਦੀ ਸਮੱਸਿਆ ਅਤੇ ਨਾ ਕੱਢੇ ਕੇਂਦਰ ਦੀ ਸਮੱਸਿਆ, ਸਾਰੀ ਦੁਨੀਆ ਦੀ ਸਮੱਸਿਆ, ਇਹ ਨਹੀਂ ਇੰਡੀਆ ਦੇ ਵਿੱਚ ਜਿਵੇਂ ਗੱਲ, ਚਲੋ ਤਾਂ ਹੈਗੀ ਹੈ, ਇੰਡੀਆ ਦੇ ਵਿੱਚ ਕੇਂਦਰ ਔਰ ਸੂਬਾ ਸਰਕਾਰਾਂ ਦਾ ਦੋਹਾਂ ਦੀ ਜੁਆਇੰਟ ਰਿਸਪੋਂਸੀਬਿਲਟੀ ਹੈ, ਕਿਉਂਕਿ ਕ੍ਰੋਸ ਬਾਰਡਰ ਜਿਹੜਾ ਹੁੰਦਾ NDPS ਐਕਟ ਜਿਹੜਾ ਉਹ ਸੈਂਟਰ ਦਾ ਐਕਟ ਹੈ, ਅਤੇ ਜਿਹੜੇ ਹੋਰ ਡਰੱਗ ਐਕਟ ਹੈ ਜਿਹੜਾ ਉਹ ਵੀ ਸੈਂਟਰ ਦਾ ਐਕਟ ਹੈ। ਸੋ ਸੈਂਟਰ ਦੇ ਐਕਟ ਦੇ ਉੱਤੇ ਕੰਮ ਸੈਂਟਰ ਨੇ ਕਰਨਾ ਹੁੰਦਾ ਹੈ, ਜਿਹੜਾ ਸਟੇਟ ਦੇ ਪਾਵਰ 'ਚ ਹੈ ਉਹ ਸਟੇਟ ਨੇ ਕੰਮ ਕਰਨਾ ਹੁੰਦਾ ਹੈ। ਇਸ ਕਰਕੇ ਦੋਹਾਂ ਨਹੀਂ ਕਰਨਾ, ਇਹ ਦੋਹੇ ਇੱਕ ਦੂਜੇ 'ਤੇ ਜਾਂ ਤਾਂ ਕ੍ਰੋਸ ਰੋਡ 'ਤੇ ਰਹਿੰਦੇ ਨੇ ਜਾਂ ਇੱਕ ਦੂਜੇ 'ਤੇ ਬਲੇਮ ਲਾਉਂਦੇ ਰਹਿੰਦੇ ਨੇ। ਹੁਣ ਜਿਹੜੀ ਇਹ ਚਿੱਠੀ ਲਿਖੀ ਹੈ ਇਹਦੇ ਵਿੱਚ ਵੱਡੀ ਗੱਲ ਤਾਂ ਇਹੀ ਹੈ ਵੀ ਇਹਨਾਂ ਨੇ ਜਿਹੜੇ ਸੈਂਟਰ ਵਗੈਰਾ ਬਣਾਏ ਆ 25,000 ਅਤੇ 30,000 ਦੀ ਗੱਲ, ਇਹਨਾਂ ਨੇ ਇੱਕ ਗਰੁੱਪ ਬਣਾਇਆ ਸੀ ਜਿਹਨੇ 2018 'ਚ ਆਪਣੀ ਰਿਪੋਰਟ ਦਿੱਤੀ। ਉਸ ਰਿਪੋਰਟ 'ਚ ਉਹਨਾਂ ਨੇ ਕਿਹਾ, ਦੇਖੋ ਜੀ, ਅਸੀਂ 17,200 ਕੁਛ ਜਿਹੜੇ ਸੀਗੇ ਉਹ ਕੇਸ ਰਜਿਸਟਰ ਕਰੇ ਨੇ, 18,500 ਬੰਦਾ ਅੰਦਰ ਕਰਿਆ, ਅਸੀਂ 220 ਕਿਲੋ ਫੀਮ ਫੜ
अफीम फड़ ली है, असी 60,365 किलो भुक्की फड़ ली है, ये सारा कुछ उन्होंने कराया। पर जब मैं इन्हों का वैबसाइट देखदा इतों पता लगता भी ये जी सूबा सरकार है ना ये भी किसी कन्फ्यूजन च है। तुम वैबसाइट भरी पई है ऑर्डरस के नाल, एक दो तीन जिमें नचा ऑर्डर, वो ऑर्डर ना एक दूजे को मेल खाते हैं ना हो रहा कोई रीहैबिलिटेशन सेंटर का वो नहीं कोई सैट हो रहा, कोई इन्हों के वूड सेंटर ने वो नहीं सैट हो रहे, और डाटा बड़ा ही पुराना पा के रख देने, अपडेट नहीं करते। जिहड़ी सरकार आपके डाटे भी अपडेट ना कर सके एडे वे संवेदनशील मुद्दे से, उन्हें होर की करना सर, अपडेट करने की लोड़ है जेब के कढ़ो डेटा तो रख दो सामने। मेरी बेनती दूजी गल ये सच है कि जे इंटरनेशनल बॉर्डर तो क्रॉस बॉर्डर जोड़ा है टेररिज्म भी हो रहा है तो क्रॉस बॉर्डर समगलिंग भी हो रही है, दोनों आपस में लिंक्ड ने। नारकोटिक ब्यूरो वो सेंटर के अंडर है, वो नारकोटिक ब्यूरो जोड़ा है वो बंदे फड़े गए हैं, वो खुद ही इतों का जो नारकोटिक ब्यूरो साजी उन्हें सज़ा भी हुई। सो वो जद ये जो रलिया होया कला सूबा खर्च कर भी नहीं सकता, खर्च बहुत आना नशे उत्ते नशा रोकन से, इस करके चिट्ठी च उन्होंने लिखा भी तुम सू असिस्ट करो, ये इस कोई डाउट नहीं है सरकार नूं, सूबा सरकारां कोल उन्ने आमदन दे स्रोत ही नहीं है। पर यह कहना कि हुण आपां चिट्ठी लिख के उन्हूं इन्ना पबलिक करना, उन्हूं पबलिसाइज करना कि हुण मैं चिट्ठी लिखती, ये तो ऐ लगता है भी सरकार वो जिहड़े 2-2.5 साल पहला वायदे करे सी लोकां नाल कि असीं तुहाडा नशा खत्म करांगे, असीं ये करांगे, स्टैप भी लए उहदे वास्ते, मैं यही कहना बिल्कुल ही जीरो है, पर उस स्टैप उन्ने कारगर नहीं होए क्योंकि वह स्टैप जोड़े धरातल पर नहीं लाए, वो कागजों से बहुत ज़्यादा ले रहे, वो ब्यूरोक्रेसी ने जिमें कहा उदा ही करी गए, ऐं कर दो जिमें बड़ी प्रोग्राम की गल करी है, जिमें इन्ह ने जीओ जी प्रोग्राम कर, जिमें इन्ह ने वो डेपो प्रोग्राम कर, बंदे जोड़े से वो एक मूवमेंट सरकार ने दो गलों की जी घाट रही है पिछे, एक सरकार ने शुरू जरूर डिटरमीनेशन दिखाया पर उस तो बाद आके एक पक्का कन्वे हो गया भी सरकार का डिटरमीनेशन कोई नहीं, उन्हें धक्के ना फड़े जाए तो फड़े जाए, भुलेखे ना फड़े जाए तो फड़े जाए, एक तो डिटरमीनेशन पोलीटिकल डिटरमीनेशन की घाट 1.5 साल तो लगातार सामने आ रही है, वो हाई कोर्ट भी सामने आ गई, वो दो जेडे इन्हां दी लड़ाई थी दो ग्रुपां दी पुलिस थी उहदे विच भी सामने आ गई, उस मुख्यमंत्री साहब ने की करे की ना करा, एक तो पोलीटिकल डिटरमीनेशन की घाट सी, दूजी गल इहदे विच इह भी घाट है कि कागजां च करके लोगों को मोबिलाइज नहीं करिया, कोई खास बंदियां नूं कोई खास चार बंदियां नूं मोबिलाइज करके नशा नहीं खत्म होना, जिहड़े आम लोगों नूं मोबिलाइज करन दी कोई कोशिश नहीं करी, इस करके नहीं हो रहा। तीजी जी बल्कि जिहड़े मोबिलाइज हो रहे सी इत्थे नशा दे उत्ते बड़ा वड्डा प्रोग्राम चल पिया सी, उहदे विच मीटिंग जी करके वह प्रोग्राम ही फाद करता। सो इस तों अगे तीजी काला ते इस तों अगे तीजी गल इहदे विच इक होर भी है भी जिहड़े नशे हो रहे ने उहदे विच इक नशा छुड़ाउणा उहदी रीहैबिलिटेशन, उहदी सोशल रीहैबिलिटेशन, उहदी फिजिकल रीहैबिलिटेशन, उहदी इकनोमिक रीहैबिलिटेशन, उहदी साइकोलॉजिकल रीहैबिलिटेशन, उहदे उत्ते कोई जोर नहीं है ना हैल्थ विभाग का ना इन्हां दा ना इन्हां दे समाज भलाई विभाग का। इस तो भी अगे एक वड्डी गल है कि नशे जिहड़े जा रहे हैं इस गल के बावजूद कि इत्थे समैगलर ने इत्थे बड़ा कुछ हो रहा है, इत्थे नशा आ रहा है, नशा बिकदा तां ही लैंदे ने, इहदे विच इक वड्डा कारण है कि साडी जिहड़ी जवानी है उहनूं भविख नहीं दिख रहा, वह बेआस हो गई है, वह निराश हो गई है, जिहड़ा निराश व्यक्ति है वह कितने ना कितने खूह खाते जा गिरदा है, इसे करके हुण वह बाहर जा रहे हैं, इसे करके नशा च जा रहे हैं, इसे करके सुइसाइड भी करन लग गए, हुण नौजवान भी सुइसाइड करन लग गए, इसे करके बदमाशी करन लग गए, गैंगस्टर बन लग गए। सो ये कई गल्लां जिहड़ियां ने इस गल तों निकलियां ने कि असीं नौजवान जिहड़ी साडी सब तो वड्डी कैपिटल है, सब तो वड्डी पूंजी है, उहनूं निराश करता, उहदे सुपने मारते, उहदियां अखां च कोई सुपना नहीं है सोहणे संसार का, उहदियां अखां दे विच बदमाशी, उहदियां अखां च नशे, उहदियां अखां च विदेश, उहदियां अखां च आही कुछ रह गया। सो वह फिर नशियां वल नूं ज़्यादा जा रहा है क्योंकि नशे अवेलेबल ने। चलो ठीक है, सो होर छोटा ब्रेक लाऊंगा, बड़ा संजीदा मुद्दा हैगा, मैं कोशिश कर रहा कहते संजीदा चर्चा होवे क्योंकि जिहड़ी बहस हुंदी है उस बहस के विचाले कोई हल निकलता नज़र नहीं आ रहा क्योंकि बहस लंबे समय तो छिड़ी हुई है, इस बहस के विचाले असल मुद्दा जिहड़ा वो छुप जाता है। जे वित्तीय मदद की असं गल कर रहे हैं गर्ग साहब हरां ने कहा है कि वित्तीय मदद तो चाहिए हैगी है, पर सवाल यह है कि केंद्र इस चिट्ठी का जवाब की देगा, जो जवाब देगा कि उस लिखा जाएगा कि वित्तीय मदद अभी तुम्हें इन्नी दे रहे हैं नहीं दे रहे गए, कि उन्होंने दसा जाएगा कि असं नारको टैररिज्म रोकने कुछ करा कि नहीं करा, बहुत सारे सवाल है कि है कि पंजाब सरहदी सूबा हैगा कि पंजाब में सुरक्षा पक्षों होर वधेरे मजबूत किया जाएगा कि नहीं किया जाएगा, बहुत सारे यहोजे सवाल है क्योंकि सुरक्षा के मुद्दे पर जो चोणा लड़िया जा फिर पंजाब की सुरक्षा के मुद्दे पर केंद्र सरकार कहेगी कि ब्रेक तो वापस आ रहे। बड़ा सवाल अस ये पूछ रहे हैं इस चर्चा के नशे रोकथाम लिए कैप्टन को कल कौमी नीति का हल ही बचा। सनवाली साहब जी वित्तीय मदद चाहिए है पंजाब में, समस्या पंजाब बहुत हैगी हैं,
जिस दे बारे केंद्र सरकार नूं पता भी हैगा, बार बार चिट्ठियां लिखी जा रही हैं, उस दे बावजूद सुनवाई नहीं हो रही। नहीं केपी जी, वित्तीय मदद जिहड़ी है वह एक आस्पैक्ट हो सकता है, बट जिदा असी हुण सारे पैनलिस्ट भी डिस्कस कर रहे हैं कि एक बहुत संजीदा मामला है। खाली वित्तीय मदद दे नाल अगर जे नशा खत्म हो जाता है ਤਾਂ ਕੋਈ ਮੁਸ਼ਕਿਲ ਕੰਮ ਨਹੀਂ ਸੀ। ਤੁਸੀਂ ਵਿੱਤੀ ਮਦਦ ਨਾਲ ਵਿਲ ਪਾਵਰ ਵੀ ਦੇ ਦਿਓ ਨਾ, ਆਪਦੀ ਵੀ ਦਿਓ ਤੇ ਸਟੇਟ ਦੀ ਵੀ ਲਓ। ਮੈਂ ਕਹਿਣਾ ਕਿ ਵਿਲ ਪਾਵਰ ਤੋਂ ਦੇਖੀਏ, ਸੈਂਟਰ ਇੱਕ ਗਾਈਡਿੰਗ ਫੋਰਸ ਹੋ ਸਕਦਾ ਹੈ, ਗਾਈਡਿੰਗ ਉੱਥੇ ਡਾਇਰੈਕਟਿਵ ਪ੍ਰਿੰਸੀਪਲ ਹੋ ਸਕਦੇ ਨੇ, ਬਟ ਜਿਹੜਾ ਸਟੇਟ ਵਿੱਚ ਜਿਹੜਾ ਸਿਸਟਮ ਬਣਿਆ ਹੋਇਆ ਨੇ, ਹੁਣ ਆਪ ਜੀ ਦੇ ਮੈਂ ਫਿਗਰ ਪੜ੍ਹ ਰਿਹਾ, 33,000 ਆਦਮੀ ਅਰੈਸਟ ਕੀਤੇ, ਇੰਨਾ ਕੁਛ। ਮੈਂ ਪੁੱਛਣਾ ਚਾਹੁੰਦਾ ਕਿ ਕਿੱਥੇ ਕਨਵਿਕਸ਼ਨ, ਜਿਹੜੇ ਦੇਖੀਏ ਕੋਰਟ ਜੋ ਕੇਸ ਜਾਂਦਾ ਹੈ ਤਾਂ ਉੱਥੇ ਜਿਹੜਾ ਜੱਜ ਉਹਨਾਂ ਨੂੰ ਕਨਵਿਕਟ ਕਰਨ ਵਾਸਤੇ ਇਹ ਜੇ ਫਾਲਟੀ ਸਿਸਟਮ, ਇੰਨਾ ਬੜਾ ਸਿਸਟਮ, ਪੁਲਿਸ ਸਿਸਟਮ ਸਾਰੇ ਸਟੇਟਾਂ ਦੇ ਨੇ, ਬਟ ਕਨਵਿਕਸ਼ਨ ਰੇਟ, ਹੁਣ ਡੀ ਜੀ ਸਾਹਿਬ ਇੱਥੇ ਬੈਠੇ ਨੇ, ਲੋ ਬਿਸਮਲੀ ਲੋ ਕਨਵਿਕਸ਼ਨ ਰੇਟ ਨੇ। ਉਹ ਕੀ ਕਰਦਾ ਕਿ ਜਿਹੜਾ ਸਮਗਲਰ ਹੁੰਦਾ ਹੈ, ਬਿਕੋਜ਼ ਮਨੀ ਇਨਵੋਲਵਮੈਂਟ ਇਜ਼ ਵੈਰੀ ਬਿਗ, ਤਾਂ ਉਹ ਕਹਿੰਦਾ ਮੈਨੂੰ ਕੀ ਹੈ ਕਨਵਿਕਸ਼ਨ ਤਾਂ ਹੋਣਾ ਨਹੀਂ ਮੇਰਾ। ਕਹਿਣ ਦਾ ਮਤਲਬ ਹੈ ਕਿ ਵਿਲ ਪਾਵਰ ਵੀ ਚਾਹੀਦੀ ਹੈ, ਵਿੱਤੀ ਸਿਸਟਮ, ਕਿਸੇ ਸਟੇਟ ਵਿੱਚ ਕਿਸੇ ਫਾਈਨੈਂਸ ਦੀ ਕਮੀ ਨਹੀਂ ਹੋ ਸਕਦੀ, ਬਿਕੋਜ਼ ਇੱਕ ਨਸ਼ਾ ਛੁਡਾਉਣ ਵਾਸਤੇ ਜੇ ਉਹ ਖਰਚ ਕਰਦਾ, ਜੇ ਇੱਕ ਬੱਚਾ ਨਸ਼ਾ ਮੁਕਤ ਹੋ ਜਾਂਦਾ ਤਾਂ ਉਸ ਸਟੇਟ ਨੂੰ ਬਹੁਤ ਫਾਇਦਾ ਹੁੰਦਾ ਨਾ। ਹੁਣ ਡਾਕਟਰ ਸਾਹਿਬ ਨੇ ਦੱਸਿਆ, ਬੜੀ ਇੰਪੋਰਟੈਂਟ ਦੱਸੀ ਕਿ ਬੱਚਿਆਂ ਨੂੰ ਫਿਊਚਰ ਨਹੀਂ ਦਿਖ ਰਿਹਾ, ਕਿ ਤਾਂ ਉਹਦੇ ਵਾਸਤੇ ਜੀ ਜੀ ਤੁਹਾਡੀ ਜੋ ਸਰਕਾਰ ਸੀ ਇੱਥੇ ਪੰਜਾਬ ਦੇ ਵਿੱਚ ਅਕਾਲੀ ਭਾਜਪਾ ਦੀ, ਉਦੋਂ ਕਨਵਿਕਸ਼ਨ ਰੇਟ ਅਪ ਸੀਗਾ? ਨਾ ਮੈਂ ਨਾਟ ਸੇਇੰਗ ਤੁਸੀਂ ਆਪਦੀ ਸਰਕਾਰੀ ਜ਼ਿੰਮੇ ਲਓ ਨਾ, 10 ਸਾਲ ਵਿੱਚ ਤੁਸੀਂ ਕੀ ਕੀਤਾ? ਅੱਜ ਅਸੀਂ ਤੁਹਾਡੇ ਕੌਮੀ ਪ੍ਰਧਾਨ ਉਦੋਂ ਇੱਥੇ ਧਰਨੇ ਲਾਉਣ ਨੂੰ ਫਿਰਦੇ ਸੀ, ਉਸ ਤੋਂ ਬਾਅਦ ਪਤਾ ਨਹੀਂ ਕੀ ਕੁਛ ਹੋ ਗਿਆ। ਮੈਂ ਓਪਨ ਪਹਿਲੇ ਹੀ ਕਿਹਾ ਕਿ ਜੀ ਇਹ ਮੁੱਦਾ ਬਹੁਤ ਸੀਰੀਅਸ ਹੈ, ਪਾਸਿੰਗ ਦਾ ਬਲੇਮ ਇੱਥੇ ਉੱਤੇ ਨਹੀਂ, ਬਲੇਮ ਗੇਮ ਹੀ ਕਰਦੇ ਪਏ ਨਾ ਸਾਰੇ, ਤੁਸੀਂ ਕਰਦੇ ਕਿ ਪਏ ਹੋ, ਕਾਂਗਰਸ ਦਾ ਬੁਲਾਰਾ ਨਹੀਂ ਹੈਗਾ ਇੱਥੇ, ਤੁਸੀਂ ਬਲੇਮ ਗੇਮ ਕਰਦੇ ਪਏ ਹੋ। ਅੱਜ ਜਿਹੜਾ ਡਿਸਕਸ਼ਨ ਦਾ ਹੈ ਕਿ ਇੱਥੇ ਕੋਈ ਨਾ ਕੋਈ ਕੰਕਰੀਟ, ਫਿਰ ਤੁਸੀਂ ਇਸ ਸਵਾਲ ਦਾ ਜਵਾਬ ਦੇ ਦਿਓ ਜਿਹੜਾ ਗਰਗ ਸਾਹਿਬ ਨੇ ਚੁੱਕਿਆ ਹੈਗਾ ਕਿ ਨੌਜਵਾਨ ਨਿਰਾਸ਼ ਹੈ, ਕਿ ਜਿਹੜਾ ਤੁਸੀਂ ਬੇਰੁਜ਼ਗਾਰੀ ਦਾ ਡਾਟਾ ਲਗੋ ਕੇ ਬੈਠੇ ਸੀ, ਹੁਣ ਤੁਸੀਂ ਦੱਸਿਆ ਹੈਗਾ ਉਹਦੇ ਵਿੱਚ ਨਿਰਾਸ਼ਾ ਸਾਹਿਬ ਦਿਖਦੀ ਪਈ ਹੈ, ਕਿਉਂ ਨੌਜਵਾਨ ਨਿਰਾਸ਼ ਹੈਗਾ? ਉਹ ਜੋ ਨੌਜਵਾਨ ਨਿਰਾਸ਼ ਹੋਇਆ, ਔਰ ਜਿਹੜਾ ਤੁਸੀਂ ਕਹਿੰਦੇ ਹੋ ਕਿ ਲੋਕੋ ਕੇ ਬੈਠੇ ਸੀ ਹੁਣ ਆ ਗਿਆ, ਕਹਿੰਦੇ ਕਹਿਣ ਦਾ ਮਤਲਬ ਕਿ ਹੁਣ ਜੋ ਸਰਕਾਰੀ ਨੋ, ਇਹਨਾਂ ਨੂੰ ਇੱਕ ਦੇਖੀਏ ਰੀਮੋਡਲ ਕਰਨਾ ਪਊਗਾ। ਹੁਣ ਜਵਾਨ ਕੀ ਚਾਹੁੰਦਾ ਕਿ ਮੈਂ ਬੀਏ ਕੀਤਾ ਔਰ ਮੈਨੂੰ ਸਰਕਾਰੀ ਨੌਕਰੀ ਮਿਲਣੀ ਚਾਹੀਦੀ? ਕੋਈ ਵੀ ਸਰਕਾਰ, ਚਾਹੇ ਕਿੰਨੀ ਵੀ ਅਮੀਰ ਸਰਕਾਰ, ਉਹਦੇ ਵਾਸਤੇ ਅਸੀਂ ਆਪਣੀ ਸਕਿੱਲ ਇੰਡੀਆ, ਵੇਰੀਅਸ ਵੋਕੇਸ਼ਨਲ ਕੋਰਸਿਸ, ਉੱਥੇ ਤੋਂ ਲੋਕ ਜਾਂਦੇ ਨਹੀਂ ਨੇ, ਤਾਂ ਉਹਨਾਂ ਨੂੰ ਐਪਟੀਚਿਊਡ ਕਿਹੜਾ? ਜਤਾਰ ਸਿੰਘ ਕਿਹੜਾ, ਨੌਜਵਾਨ ਨਿਰਾਸ਼ ਹੈ, ਸਿਆਸਤ ਬੇਬਸ ਹੈ, ਪੰਜਾਬ ਦੀ ਜਵਾਨੀ ਜਾਊਗੀ ਕਿੱਥੇ? ਦੇਖੋ ਜੀ, ਸਿਆਸਤ ਬੇਬਸ ਇੱਦਾਂ ਨਹੀਂ ਹੈ ਵੀ ਸਿਆਸੀ ਲੋਕ ਬਹੁਤ ਐਫਰਟਸ ਕਰ ਰਹੇ ਆ ਅਤੇ ਕੋਈ ਉਹਦੇ ਰਿਜ਼ਲਟ ਨਹੀਂ ਕਰ ਰਹੇ। ਸਿਆਸੀ ਇੱਛਾ ਸ਼ਕਤੀ ਹੀ ਨਹੀਂ ਹੈ ਲੋਕਾਂ ਨੂੰ, ਬੱਚਿਆਂ ਨੂੰ, ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੀ। ਇਸੇ ਤਰ੍ਹਾਂ ਹੀ ਸਿਆਸੀ ਇੱਛਾ ਸ਼ਕਤੀ ਹੀ ਨਹੀਂ ਹੈ ਨਸ਼ੇ ਨੂੰ ਖਤਮ ਕਰਕੇ, ਬੱਚਿਆਂ ਨੂੰ ਰੀਹੈਬਿਲੀਟੇਟ ਕਰਕੇ ਚੰਗੇ ਪਾਸੇ ਲਾਉਣ ਦੀ। ਇਹ ਤਾਂ ਇਹਨਾਂ ਨੂੰ ਸਿਸਟਮ ਸੂਟ ਕਰਦਾ ਹੈ, ਸਿਆਸੀ ਲੋਕਾਂ ਨੂੰ। ਇਹ ਆਪਣੀ ਕਰਪਸ਼ਨ ਕਰੀ ਜਾਂਦੇ ਆ, ਪੈਸੇ ਇਕੱਠੇ ਕਰੀ ਜਾਂਦੇ ਆ, ਬਾਹਰਲੇ ਮੁਲਕਾਂ 'ਚ ਜਮ੍ਹਾਂ ਕਰਾਈ ਜਾਂਦੇ ਆ, ਜਾਂ ਜਿਹੜੇ ਸੂਬੇ 'ਚ ਇਕੱਠੇ ਕਰਦੇ ਆ ਉਹਦੇ ਨਾਲ ਦੇ ਸੂਬੇ 'ਚ ਆਪਣੀ ਜਾਇਦਾਦਾਂ ਬਣਾਈ ਜਾ ਰਹੇ ਆ। ਸੋ ਇਹ ਸਿਸਟਮ ਨੂੰ ਤੁਸੀਂ ਸਮਝਣ ਦੀ ਕੋਸ਼ਿਸ਼ ਕਰੋ। ਹੁਣ ਸਲਾਰੀਆ ਸਾਹਿਬ ਬੋਲ ਰਹੇ ਸੀਗੇ, ਜਿਹੜੀ ਗੱਲ 'ਤੇ ਤੁਸੀਂ ਲੈ ਕੇ ਆਉਣਾ ਚਾਹੁੰਦੇ ਸੀਗੇ ਉਸ ਗੱਲ 'ਤੇ ਆਏ ਹੀ ਨਹੀਂ ਹੈ। ਇਹਨਾਂ ਨੇ 1 ਕਰੋੜ ਨੌਕਰੀਆਂ ਦੇਣ ਦਾ ਵਾਅਦਾ ਕੀਤਾ ਸੀਗਾ, ਉਹਨਾਂ 'ਚੋਂ ਕੋਈ ਦਿੱਤੀਆਂ ਨੌਕਰੀਆਂ? ਹਾਂਜੀ, ਪਕੌੜੇ ਤਲਣ ਵਾਲੀਆਂ ਗੱਲਾਂ ਕਰਨ ਲੱਗ ਗਏ ਸੀਗੇ ਤੇ ਹੁਣ ਕਹਿਣ ਲੱਗ ਗਿਆ ਕਿ ਸਰਕਾਰੀ ਸਰਕਾਰ, ਮੈਂ ਤੁਹਾਡੇ ਵਿੱਚ ਨਹੀਂ ਬੋਲਿਆ, ਦੇਖੋ ਡਿਬੇਟ, ਮੈਂ ਤੁਹਾਡੇ ਵਿੱਚ ਨਹੀਂ ਬੋਲਿਆ ਸਵਾਰੀਆ ਸਾਹਿਬ, ਨਾ ਮੈਂ ਕਹਿੰਦਾ ਤੁਸੀਂ ਪੋਲਿਟਿਸ਼ੀ ਪਕੌੜਿਆਂ ਦੀ ਗੱਲ ਕਰਨੀ ਸੀ, ਨੌਜਵਾਨ ਨਿਰਾਸ਼ਾ ਦੀ ਗੱਲ ਹੁੰਦੀ ਫਿਰ ਬੇਰੁਜ਼ਗਾਰੀ ਦਾ ਲਾਉਂਗੇ। ਮੈਂ ਚਲੋ ਕਾਂਗਰਸ ਤੇ ਆ ਜਾਣਾ, ਕਾਂਗਰਸ ਦੇ ਪ੍ਰੋ ਠੀਕ ਹੈ, ਕਾਂਗਰਸ ਦਾ ਨੁਮਾਇੰਦਾ ਨਹੀਂ ਹੈਗਾ, ਤੁਸੀਂ ਪੋਲਿਟਿਸ਼ੀਅਨ ਹੋ, ਹਾਂ ਠੀਕ ਹੈ ਪੋਲਿਟਿਸ਼ੀਅਨ ਹੈਗੇ ਆ, ਤੁਸੀਂ ਦੁਨੀਆ ਬਦਲ ਨਾ ਤਾਂ ਬੱਚਿਆਂ ਨੂੰ ਨਸ਼ਿਆਂ ਤੇ ਲਾਇਆ, ਨਾ ਝੂਠੇ ਬਦਲਣ ਵਾਸਤੇ ਆਏ ਸੀ ਔਰ ਖੁਦ ਬਦਲ ਗਏ। ਗੱਲ ਕਰ ਰਹੇ ਆ ਨਾ, ਮੈਂ ਗੱਲ ਕਰ ਰਿਹਾ ਨਾ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨੇ ਵੀ ਕਿਹਾ ਸੀ ਅਸੀਂ ਘਰ ਘਰ ਨੌਕਰੀ ਦੇਵਾਂਗੇ, ਘਰ 'ਚ ਇੱਕ ਬੱਚੇ ਦੀ ਨੌਕਰੀ ਤਾਂ ਹੋਵੇ, ਉਹ ਵੀ ਕੋਈ ਡੇਟਾ ਨਹੀਂ ਸਾਹਮਣੇ ਆ ਰਿਹਾ। ਡਟ ਕਰ ਇੱਕ ਬੇਰੁਜ਼ਗਾਰੀ ਪੱਤਾ ਵੀ ਦੇਣਾ ਸੀ ਕੈਪਟਨ ਅਮਰਿੰਦਰ ਸਿੰਘ, ਮੈਂ 2500 ਰੁਪਏ ਸੀਗਾ ਜੀ, ਤੁਸੀਂ ਕੇਂਦਰ 'ਚ, ਹਾਂ ਬਿਲਕੁਲ ਠੀਕ ਹੈ, ਮੈਂ ਦੋ ਬੱਚਿਆਂ ਦਾ ਨਾਂ ਦੱਸ ਦੇਣ ਜਿਨ੍ਹਾਂ ਨੂੰ 2500-2500 ਰੁਪਏ ਦਿੱਤਾ ਹੋਵੇ, ਤੁਹਾਨੂੰ ਕੇਂਦਰ 'ਚ ਲਾਗੂ ਹੀ ਨਹੀਂ ਕੀਤੀ ਇਹਨਾਂ ਨੇ। ਕੇਂਦਰ 'ਚ ਤੁਹਾਨੂੰ ਪੈਸਾ ਚਾਹੀਦਾ, ਠੀਕ ਹੈਗੀ ਆ ਗੱਲ, ਤੁਸੀਂ ਕਹਿੰਦੇ ਜ਼ਰੂਰਤ ਹੈਗੀ ਆ, ਇਕੱਲੇ ਨਹੀਂ ਨਿਜਿਟਿਆ ਜਾ ਸਕਦਾ, ਪਰ ਸਵਾਲ ਇਹ ਹੈਗਾ ਜਿਹੜੇ ਤੁਸੀਂ ਵਾਅਦੇ ਕੀਤੇ ਸੀ ਤੁਸੀਂ ਉਹ ਵਾਅਦੇ ਕਦੋਂ ਪੂਰੇ ਕਰੋਗੇ? ਜੇ ਬੱਚੇ ਜਿਹੜੇ ਜੇ ਸਰਕਾਰ ਦੀ ਨਹੀਂ, ਮੈਂ ਸਰਕਾਰ ਦੀ ਗੱਲ ਕਰ ਰਿਹਾ, ਸਰਕਾਰ ਦੀ ਗੱਲ ਕਰ ਰਿਹਾ, ਜੇ ਉਹਨਾਂ ਨੇ ਆਪਦੇ ਵਾਅਦੇ ਪੂਰੇ ਨਹੀਂ ਕਰ ਸਕਦੇ ਕੀ
ਉਹ ਵੀ ਨਸ਼ਿਆਂ ਦੇ ਵਿੱਚ ਜਵਾਨੀ ਦੇ ਜਾਣ ਦਾ ਕਾਰਨ ਹੈਗਾ ਜਿਹੜਾ ਬੇਰੁਜ਼ਗਾਰੀ ਭੱਤਾ? ਇੱਕ ਸਭ ਤੋਂ ਵੱਡੀ ਕੋਈ ਬੇਰੁਜ਼ਗਾਰੀ ਭੱਤੇ ਨੇ ਉਹਨਾਂ ਨੂੰ ਜਾਣ ਤੋਂ ਰੋਕਣਾ ਨਹੀਂ ਸੀ, ਇਹ ਬੜੇ ਸਟੈਟਿਸਟੀਕਲੀ ਫਿਗਰਸ ਅਵੇਲੇਬਲ ਨੇ। ਇਸ਼ੂ ਕਿੱਥੇ ਹੈ? ਇਸ਼ੂ ਇੱਥੇ ਹੈ ਕਿ 2-2.5 ਸਾਲ 'ਚ ਵੀ, ਪਹਿਲਾਂ ਤਾਂ 10 ਸਾਲ ਜੋ ਹੁੰਦਾ ਰਿਹਾ ਸਭ ਨੂੰ ਦਿਖਦਾ ਹੀ ਹੈ, ਅਤੇ ਉਹਦੇ 'ਚ ਮੈਂ ਅੱਜ ਇੱਕ ਪੜ੍ਹ ਰਿਹਾ ਸੀ ਵੀ 2016 'ਚ ਬੰਦੇ ਨੂੰ ਫੜਿਆ ਵੀ ਅਤੇ 39 ਲੱਖ ਰੁਪਇਆ ਫੜਿਆ, ਤੂੰ ਤਾਂ ਹੈਰੋਨ ਫੜੀ ਗਈ ਹੈ, ਉਹ ਦਿਖਾਈ ਕਿਤੋਂ ਹੋਰ ਫੜਿਆ ਕਿਤੋਂ ਹੋਰ, ਹਾਈਕੋਰਟ ਨੇ ਦੁਬਾਰਾ ਸੀ ਵੀ ਇਹਨੂੰ ਇਨਕੁਆਇਰੀ ਮਾਰ ਕਰੀਏ। ਹੁਣੀ ਰੀਸੈਂਟਲੀ 16 ਦਾ ਕੇਸ ਚੱਲ ਰਿਹਾ ਸੀ, ਉਹ ਕਹਿੰਦੀ ਮੈਨੂੰ ਜਾਤੀ ਕਰੀ ਹੈ ਦੁਗੜੀ ਦੇ, ਤਾਂ ਮੈਂ ਤਾਂ ਉੱਥੇ ਹੀ ਨਹੀਂ ਸੀ, ਉਹ 16 ਸਾਲ ਤੋਂ ਕਰਿਆ, ਉਹਨੇ CCTV ਕੈਮਰੇ ਤੱਕ ਦਿਖਾਤੇ ਆਪਦੀ ਲੋਕੇਸ਼ਨ ਦਿਖਾਤੀ ਫੋਨ ਦੀ। ਸੋ ਸਰਕਾਰਾਂ ਤਾਂ ਐਂ ਕੰਮ ਕਰਦੀਆਂ ਨੇ। ਮੇਰਾ ਇਸ਼ੂ ਇਹ ਹੈ ਕਿ ਪੰਜਾਬ ਇੱਕ ਜੋ ਜਿਵੇਂ ਤੁਸੀਂ ਪਹਿਲਾਂ ਕਿਹਾ, ਪੰਜਾਬ ਇੱਕ ਬਹੁਤ ਸੰਵੇਦਨਸ਼ੀਲ ਸੀਟ ਹੈ। ਇੱਕ ਪਾਸੇ ਕੇਂਦਰ ਇਹ ਕਹਿ ਰਿਹਾ ਹੈ ਵੀ ਦੇਖੋ ਰਾਸ਼ਟਰ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ, ਰਾਸ਼ਟਰ ਜਿਹਨਾਂ ਚੀਜ਼ਾਂ ਜਿਹਨਾਂ ਤੋਂ ਬਚਾਉਣ ਦੀ ਗੱਲ ਕਰਦੇ ਰਹੇ ਨੇ ਚੋਣਾਂ 'ਚ, ਉਹ ਰਾਸ਼ਟਰ ਉਹੀ ਹੈ ਜਿਹੜਾ ਇੱਥੇ ਇੰਟਰਨੈਸ਼ਨਲ ਬਾਰਡਰ 'ਤੇ ਬੈਠਾ, ਇਸ ਬਾਰਡਰ ਦੇ ਉੱਤੇ ਗੱਲ ਹੁੰਦੀ ਰਹੀ ਹੈ। ਜੇ ਇਸ ਬਾਰਡਰ ਤੋਂ ਨਸ਼ਾ ਆ ਰਿਹਾ, ਜੇ 1985 ਦਾ NDPPS ਐਕਟ ਜਿਹੜਾ ਉਹ ਕੇਂਦਰ ਦਾ ਐਕਟ ਹੈ, ਅਤੇ ਇਹ ਦੋਨੋਂ ਚੀਜ਼ਾਂ ਦਾ ਸਮਾਧਾਨ ਕੇਂਦਰ ਨੇ ਕਰਨਾ, ਕਿਉਂਕਿ ਪਾਵਰ ਹੀ ਉਹਦੇ ਕੋਲ ਹੈ। ਯੂ ਡੋਂਟ ਹੈਵ ਦੀ ਸਟੇਟ ਡਜ਼ ਨੋਟ ਹੈਵ ਐਨੀ ਪਾਵਰ ਟੂ ਇੰਟਰਫੀਅਰ ਇਨ ਦੀ ਇੰਟਰਨੈਸ਼ਨਲ ਬਾਰਡਰ। ਜਦੋਂ ਸਟੇਟ ਗੌਰਮੈਂਟ ਇਹ ਦਾਅਵਾ ਕਰਦੀ ਆ ਜਾਂ ਇਲੈਕਸ਼ਨ ਤੋਂ ਪਹਿਲਾਂ ਦਾਅਵਾ ਕਰਦੀ ਆ 4 ਹਫ਼ਤੇ ਵਿੱਚ ਨਸ਼ਾ ਲੱਖ ਤੋੜ ਦਾਂਗੇ, ਉਹ ਦਾਅਵਾ ਫਿਰ ਉਹਨਾਂ ਨੂੰ ਪਤਾ ਨਹੀਂ ਸੀ ਕੀ ਹੈ। ਮੈਂ ਉਸੇ ਗੱਲ 'ਤੇ ਆ ਰਿਹਾ। ਦੂਜੇ ਪਾਸੇ ਕੀ ਹੈ? ਇਹ ਤਾਂ ਹੋ ਗਿਆ ਸੈਂਟਰ ਦੀ ਗੱਲ, ਹੁਣ ਸਟੇਟ ਲਾ ਲਓ। ਸਟੇਟ ਨੇ ਕਿਹਾ ਜੀ 10 ਸਾਲ 'ਚ ਆਹ ਹੋ ਗਿਆ, ਬੜੇ ਕਹਾਣੀਆਂ ਪਾਤੀਆਂ ਸਭ ਕੁਛ ਪਾਤੀਆਂ ਵੀ ਅਸੀਂ ਉਹ ਲੱਖ ਤੋੜਨਾਂ ਦੀ ਗੱਲ, ਤਾਂ ਮੈਨੂੰ ਐਂ ਲੱਗਦਾ ਵੀ ਬਿਨਾਂ ਸਟੱਡੀ ਕਰੇ ਉਹ ਗੱਲ ਕਹੀ ਗਈ। ਹੁਣ ਉਸ ਤੋਂ ਭੱਜਣ ਦੀ ਗੱਲ ਹੈ, ਜਿਵੇਂ ਮਰਜ਼ੀ ਭੱਜਣ ਦੀ ਕੋਸ਼ਿਸ਼ ਕਰਨਾ। ਸਵਾਲ ਇਹ ਹੈ ਕਿ ਨਸ਼ੇ 6 ਹਫ਼ਤੇ ਹੋਏ, ਗੁਟਕਾ ਸਾਹਿਬ ਲੈ ਕੇ ਸਹੁੰ ਖਾਧੀ, ਇਹ ਗੱਲਾਂ ਨੂੰ ਛੱਡ ਵੀ ਦਈਏ, ਨਸ਼ਿਆਂ 'ਚ 2.5 ਸਾਲ 'ਚ ਵੀ ਜਿੰਨੀ ਪ੍ਰਗਤੀ ਹੋਣੀ ਚਾਹੀਦੀ ਸੀ, ਜਿਹੜੀ ਸਿਆਸੀ ਜਿਹੜੀ ਵਚਨਬੱਧਤਾ, ਸਿਆਸੀ ਵਚਨਬੱਧਤਾ ਇਹ ਸਰਕਾਰ ਨੇ ਨਹੀਂ ਦਿਖਾਈ, ਉਹ ਸਭ ਦੇ ਸਾਹਮਣੇ ਦਿਖਦਾ ਕਿ ਇਹਨੇ ਨਹੀਂ ਦਿਖਾਈ। ਇਸ ਦੇ ਵਿੱਚ ਤਾਂ ਬਲਕਿ ਇਹ ਹੋ ਗਿਆ ਵੀ ਕੋਈ ਨਹੀਂ, ਇਹ ਤਾਂ ਐਵੇਂ ਕੋਤੋਂ ਟਮਟਮ ਆ ਜਾਏਗਾ। ਇਹ ਸਾਰੇ ਸਮੱਗਲਰਾਂ ਨੂੰ ਵੀ ਇਹ ਸੰਦੇਸ਼ ਗਿਆ ਕਿ ਟਮਟਮ ਹੈ, ਇਹ ਕੋਈ ਗੱਲ ਨਹੀਂ ਬਹੁਤੀ, ਬਸ ਇੱਕ ਪਾਸੇ ਉਦੋਂ ਦੂਜੇ ਪਾਸੇ ਉਹ ਤੀਜੇ ਪਾਸੇ ਹੋ ਜੇ। ਸੋ ਜਦ ਸਰਕਾਰ ਜਿਹਨੇ ਆਪਦੇ ਵਾਅਦੇ ਕਰੇ, ਜਿਹੜੇ ਤੁਸੀਂ ਜੋਬ ਦੀ ਗੱਲ ਕਰਦੇ ਹੋ, ਜਿਹੜੇ ਜੋਬ ਇਹਨਾਂ ਨੂੰ ਸੈਂਟਰ ਤੋਂ ਪੈਸੇ ਮਿਲ ਕੇ ਮਿਲ ਸਕਦੇ ਸੀ, ਜੋਬ ਜ਼ਰੂਰੀ ਨਹੀਂ, ਮੈਂ ਡਿਫਰ ਕਰਦਾ ਇਸ ਗੱਲ ਦੇ ਨਾਲ, ਮੈਂ ਸਵਾਰੀਆ ਸਾਹਿਬ ਨਾਲ ਐਗਰੀ ਕਰਦਾ ਵੀ ਹਰੇਕ ਨੂੰ ਸਰਕਾਰੀ ਨੌਕਰੀ ਨਹੀਂ ਦਿੱਤੀ ਰੁਜ਼ਗਾਰ ਦੀ ਗੱਲ, ਪਰ ਰੁਜ਼ਗਾਰ ਜਿਹੜਾ ਪਕੌੜੇ ਤਲ ਨਾਲ ਵੀ ਰੁਜ਼ਗਾਰ ਨਹੀਂ ਹੁੰਦਾ ਵੀ ਕਿਸੇ ਇੰਜਣ ਨੂੰ ਕਹੋ ਤੂੰ ਪਕੌੜੇ ਤਲ, ਉਹਦੇ ਜਿਹੜਾ ਰੁਜ਼ਗਾਰ ਇਹੋ ਜਿਹਾ ਮਿਲੇ ਕਿ ਉਹਨੂੰ ਥੋੜ੍ਹਾ ਜਿਹਾ ਐਂ ਲੱਗੇ ਵੀ ਮੈਂ ਠੀਕ ਰੁਜ਼ਗਾਰ 'ਚ ਹਾਂ, ਜਿਹੋ ਜਿਹੀ ਮੇਰੀ ਪੜ੍ਹਾਈ ਜਾਂ ਲਿਆਕਤ ਹੈ। ਉਹ ਰੁਜ਼ਗਾਰ ਵੀ ਜਿਹੜਾ ਮਿਲਣਾ ਸੀ ਅਨਪੜ੍ਹਾਂ ਨੂੰ, ਜਿਹੜਾ ਰੁਜ਼ਗਾਰ ਮਿਲ ਸਕਦਾ ਸੀ ਮਨਰੇਗਾ, ਇਹਨਾਂ ਤੋਂ ਉਹ ਵੀ ਨਹੀਂ ਦਿੱਤਾ, ਇਹ ਸੈਂਟਰ ਸਟੇਟ ਦਾ ਕੋਈ ਪੈਸਾ ਵੀ ਨਹੀਂ ਲੱਗਦਾ ਸੀ। ਸੋ ਸਾਡੇ ਸਮੱਸਿਆ ਕਿੱਥੇ ਹੈ? ਅਸੀਂ ਜਿਹੜਾ ਸਾਡੀ ਪਾਪੂਲੇਸ਼ਨ 73% ਪਾਪੂਲੇਸ਼ਨ ਪਿੰਡਾਂ ਦੀ ਹੈ ਜਿਹੜੀ, ਉਹ 5000 ਤੋਂ ਘੱਟ ਗੁਜ਼ਾਰਾ ਕਰਦੀ ਹੈ। 1,77,00,000 ਦੀ ਆਬਾਦੀ ਪਿੰਡਾਂ ਦੇ ਵਿੱਚ ਹੈ ਪੰਜਾਬ 'ਚ 2011 ਦੀ ਸੈਂਸ ਦੇ ਮੁਤਾਬਕ ਵੀ, ਜਿਹੜੀ ਉਹ ਆਬਾਦੀ ਹੈ ਉਹਦਾ ਕਿਸਾਨ ਸੁਈਸਾਈਡ ਕਰ ਰਿਹਾ, ਉਹਦਾ ਨੌਜਵਾਨ ਨਸ਼ਿਆਂ 'ਚ ਜਾ ਰਿਹਾ, ਉਹਦਾ ਨੌਜਵਾਨ ਬਾਹਰ ਭੱਜ ਰਿਹਾ ਜ਼ਮੀਨਾਂ ਵੇਚ ਕੇ, ਉਹਦੇ 'ਚ ਗੈਂਗਸਟਰ ਬਣ ਰਹੇ ਨੇ, ਉਹਦੇ ਵਿੱਚ ਪੜ੍ਹਾਈ ਦਾ ਬੁਰਾ ਹਾਲ ਹੋ ਗਿਆ, ਸਿਹਤ ਸੇਵਾਵਾਂ ਦਾ, ਇਕੱਲੇ ਨਸ਼ਾ ਐਂ ਨਹੀਂ, ਇਹ ਕਈ ਤਾਣੇ ਬਾਣੇ ਉਲਝੇ ਹੋਏ ਨੇ। ਉਹ ਸਾਰਿਆਂ ਨੂੰ ਇੱਕ ਪੋਲੀਟੀਕਲ ਯਕਜੈਤੀ ਨਾਲ, ਪੋਲੀਟੀਕਲ ਵਚਨਬੱਧਤਾ ਦੇ ਨਾਲ, ਲੋਕਾਂ ਦੇ ਪ੍ਰਤੀ ਸੰਵੇਦਨਸ਼ੀਲਤਾ ਦਿਖਾ ਕੇ, ਲੋਕਾਂ ਨੂੰ ਮੋਬਿਲਾਈਜ਼ ਕਰਕੇ, ਕਿਉਂਕਿ ਸੁਸਾਇਟੀ ਦੀ ਮੋਬਿਲਾਈਜੇਸ਼ਨ ਤੋਂ ਬਗੈਰ ਨਹੀਂ ਹੋ ਸਕਦਾ। ਇਹ ਕੀ ਕਹਿੰਦੇ ਨੇ ਦੋਨੇ ਤਰ੍ਹਾਂ, ਮਾਂ ਬਾਪ ਆਪ ਸਮਝਾਉਣਾ ਆਪਣੇ ਬੱਚਿਆਂ ਨੂੰ, ਮਾਂ ਬਾਪ ਸਮਝਾ ਸਮਝਾ ਕੇ ਕੀ ਕਰ ਲੈਣਗੇ? ਕਿੰਨੇ ਕੁ ਮਾਂ ਬਾਪ ਨੇ ਜਿਹਨਾਂ ਦੇ ਕਹੇ ਤੋਂ ਉਹਨਾਂ ਦੇ ਬੱਚੇ ਕਿੱਡੇ ਮੰਨ ਲੈਂਦੇ ਨੇ? ਸੁਸਾਇਟੀ 'ਚ ਇੱਕ ਮੂਵਮੈਂਟ ਲਾਂਚ ਕਰਨੀ ਪਏਗੀ, ਉਹ ਅੱਜ ਮੂਵਮੈਂਟ ਇਹਨਾਂ ਨੇ ਲਾਂਚ ਨਹੀਂ ਕਰੀ। ਇਹ ਚਿੱਠੀ ਇਹ ਚਿੱਠੀ ਪੋਲੀਟੀਕਲ ਵਿਲ ਸਰੈਂਡਰ ਕਰਨ ਵਾਲੀ ਹੈ ਕਿਹੜੀ? ਇਹ ਚਿੱਠੀ ਪੋਲੀਟੀਕਲ ਵਿਲ ਸਰੈਂਡਰ ਕਰਨ ਵਾਲੀ ਹੈ? ਨਹੀਂ, ਮੈਂ ਇਹਨੂੰ ਇਹ ਤਾਂ ਨਹੀਂ ਕਹਾਂਗਾ ਵੀ ਸਰੈਂਡਰ ਕਰਨ ਵਾਲੀ ਹੈ, ਪਰ ਮੈਂ ਇਹ ਕਹਿੰਦਾ ਜੇ ਸਰੈਂਡਰ ਕਰਨ ਵਾਸਤੇ ਵਰਤੀ ਜਾਂਦੀ ਹੈ, ਜੇ ਚਿੱਠੀ ਇਸ ਗੱਲ ਵਾਸਤੇ ਵਰਤੀ ਜਾਂਦੇ ਵੀ ਇਸ ਤਾਂ ਚਿੱਠੀ ਲਿਖਤੀ ਜੀ ਹੁਣ ਸੈਂਟਰ ਕਰੇ, ਤਾਂ ਫਿਰ ਸਰੈਂਡਰ ਹੀ ਹੈ, ਵਰਤਣੀ ਕਿਹਦੇ ਕੋਲ ਹੈ? ਕੇਪੀ ਸਿੰਘ ਜੀ, ਮੈਂ ਗੱਲ ਕਹਿਣੀ ਚਾਹੁੰਦਾ, ਜਿੰਨੀ ਸੰਜੀਦਾ ਬਹਿਸ ਤੁਸੀਂ ਇੱਥੇ ਕਰਵਾ ਰਹੇ ਹੋ ਨਾ, ਸਿਆਸੀ ਗਲਿਆਰਿਆਂ 'ਚ ਇਹ ਗੱਲਾਂ ਨਹੀਂ ਹੁੰਦੀਆਂ। ਦੇ ਹੈਵ ਨਥਿੰਗ ਟੂ ਡੂ ਵਿਦ ਡਰੱਗ ਕੰਟਰੋਲ। ਇਸ ਮਸਲੇ ਦਾ ਹੱਲ ਲਈ ਕੋਈ ਨਹੀਂ। ਜਿਹੜਾ ਗਰਗ ਸਾਹਿਬ ਨੇ ਬਾਕੀ ਗੱਲਾਂ ਸਹੀ ਆ, ਜਿਹੜਾ ਇਹਨਾਂ ਨੇ ਕਿਹਾ ਨਾ ਵੀ ਬਿਨਾਂ ਸੋਚੇ ਪਰਖੇ ਜਾਂ ਕੋਈ ਨੀਤੀ ਤੋਂ ਘੋਖ ਕਰਨ ਤੋਂ ਬਿਨਾਂ ਹੀ ਵਾਅਦਾ ਕਰਤਾ, ਨਹੀਂ, ਘੋਖ ਕਰਕੇ ਵਾਅਦਾ ਕੀਤਾ ਗਿਆ, ਸੋਚਿਆ ਸਮਝਿਆ ਵਾਅਦਾ ਸੀਗਾ ਵੀ ਸਿਰਫ ਵੋਟਾਂ ਲੈਣ ਦਾ ਮਤਲਬ ਆ, ਉਹਦੇ ਲਈ ਦੱਸੋ ਕੀ ਕਰਨਾ ਚਾਹੀਦਾ, ਉਹਦੇ ਵਾਸਤੇ ਸਹੁੰ ਵੀ ਖਾਧੀ, ਸਾਰਾ ਕੁਝ ਕੀਤਾ। ਇਹਨਾਂ ਨੂੰ ਕੋਈ ਚਿੰਤਾ ਨਹੀਂ ਹੈ ਕਿਸੇ ਦੀ, ਉਹਨਾਂ ਦੇ ਹਿਸਾਬ ਨਾਲ ਸਾਰਾ ਕੁਝ ਠੀਕ ਚੱਲ ਰਿਹਾ ਆ। ਇਹ ਸੰਜੀਦਾ ਬਹਿਸ ਇੱਥੇ ਹੀ ਹੋ ਰਹੀ ਆ, ਸਿਆਸੀ ਗਲਿਆਰਿਆਂ 'ਚ ਨਹੀਂ ਹੋ ਰਹੀ। ਸਤਿ ਸ਼੍ਰੀ ਅਕਾਲ ਜੀ। ਨਾਰਕੋ ਟੈਰਰਿਜ਼ਮ 'ਤੇ ਜਿਹੜੀ ਕੈਪਟਨ ਸਾਹਿਬ ਨੇ ਚਿੰਤਾ ਜਤਾਈ ਹੈਗੀ ਹੈ, ਕੈਪਟਨ ਸਾਹਿਬ ਦੀ ਅਸਲ ਚਿੰਤਾ ਜਿਹੜੀ, ਉਹਦਾ ਅਸਲ ਪੁਆਇੰਟ ਹੈ, ਕੇਂਦਰ ਕੋਲ ਹੈ ਜਾਂ ਨਹੀਂ ਹੈ? ਜਿਹੜਾ ਨਾਰਕੋ ਟੈਰਰਿਜ਼ਮ ਦੀ ਗੱਲ ਕੀਤੀ ਹੈਗੀ ਹੈ, ਇਹਦੇ ਬਾਰੇ ਵੀ ਇੰਸੀਡੈਂਟਲੀ ਗੱਲਾਂ ਹੁੰਦੀ ਰਹੀਆਂ ਹੈਗੀਆਂ ਨੇ।
एज ए पुलिस ऑफिसर मैं कहना हैगा कि साढ़े कोल पंजाब दे विच नरकोटिक्स की प्रॉब्लम हैगी है, पर नरको टैररिज्म या किसी होर तरीके का टैररिज्म की इतने कोई संभावना नहीं हैगी है। ये भी जड़ा है एक पोलिटिकल मूव हैगी है। मतलब क्यों नरको टैररिज्म का मैं समझना चाहता। नरको टैररिज्म का सिंपल मतलब होंगे है कि टैरर इस तरह का टैररिज्म जिदे टैररिज्म के काम च पैसे खर्च होंगे ने, जिदा फाइनेंसिस जड़े हैगे ने, ड्रग मनी जी हैगी है उत्थों आती हैगी है, उन्होंने यूटिलाइज किया जाता है इस काम ले, इन्हों नरकोटिज्म कहते हैं। जदों भी कोई भी वायलेंस है करता है, कोई भी टेररिस्ट मूवमेंट है, कुछ भी है, गन चाहिए है, कुछ ने पैसा चाहिए। एक सवाल तुम करना चाहना, जो फिगर्स दी है ये ड्रग मनी भी इन्वॉल्व होगी? सिर्फ एक फेस सेविंग डिवाइस है, अगे इलेक्शन किसी समाज किया जाए, ए कोई सिंसियरिटी नहीं जापती है। जिस तरह मैं क्या इन्होंने वॉलंटियर है की क्वालिफिकेशन सी, वो भी दसेंगे कैप्टन साहब ए जेड़े बड़ी प्रोग्राम है की क्वालिफिकेशन सी। इट इज अनफॉर्चुनेटली जस्ट सरेंडर कह दो नहीं जी, वो कहन के सिर्फ अवेयरनेस प्रोग्राम सी गा, इन दे विच जड़ी क्वालिफिकेशन दी जरूरत नहीं हैगी, सिर्फ अवेयरनेस करनी हैगी जी। वो अवेयरनेस दी गल भी करिए, साडे कोल पंजाब दे विच इस मुल्क दे विच जड़ी प्रेस हैगी है, मीडिया हैगी है, जागरूक हैगी है। जिस तरह के वड्डे प्रयत्न किए गए होंगे सरकार वालों, तो आई एम श्योर न्यूज पेपर मीडिया ये कहानियां चलाते, इन्होंने हाईलाइट कर दे। हाँ जी, एक लाइन च गल कहनी है भी, ये जरा 5.5 लाख से होर डेपो वगैरह ये दिखावा सी, क्योंकि जी अवेयरनैस है वो एड्डी वड्डी प्रॉब्लम की अवेयरनैस एक मास मूवमेंट के नाल हुंदी है। कोई मूवमेंट जो सवाल चक्र शशिकांत जी क्वालिफिकेशन चाहिए वो जरूरी नहीं, कोई क्वालिफिकेशन मेरे हिसाब से नहीं चाहिए। वो विल जब तुम मास मोबिलाइज कर दो, असं लिटरेसी कंपेन करी मास मोबिलाइज करके लोग उठ के आ गए, पढ़ने वाले भी आ गए, पढ़ाने वाले भी आ गए, ड्रग्स के बारे में भी एक मास मूवमेंट चलिया जिदे लोग आपे खड़े होए सन। होए सन मैं यही कह रहा हूं, ओदे विच हुण की हैगा, उन्हें जवाब दिता गया जे बंदे नु तुसी क्या पढ़ना चाहिदा, ठीक है हर बंदे समझ आंदी हैगी, पर जे मैं कहया कि ड्रग नहीं लेनी चाहिदी, शराब भी नष्ट ड्रग हैगी, हर चीज हैगी, तो ओदे च बेसिक क्वालिफिकेशन बेसिक अवेयरनेस जेडे प्रोपेगेट कर रहे उहनां दे विच कार भी तो होनी चाहिदी है। ओ जी जेडे प्रोपेगेट करन दी, जे तुसी मास मूवमेंट बनाउणे हो ता ओ उस च सिखदा है नाल, जिहड़ा प्रचार करन वाला हर लेवल ते सिखदा है, सब तो उपर नूं ज्यादा सिखना पऊ दुकान ते उह चली नहीं है, ओ मुहिम चली नहीं, कोई मुहिम चली नहीं, मुहिम चली मुहिम दी जरूरत है, मुहिम दी जरूरत है, जेड़ी मुहिम चली सी ओ बंद कर दित्ता गया। कह रही है ना जेड़ी चलाई आ जेड़े कह रहे मुहिम दी जरूरत है। मैं एक ऐड करना चाहना गल केपी सिंह जी, आ जेड़े तुसीं बच्चियां दी जां जेड़े समगलरां दी गल कीती ना, जिन्नी गिणती अंदर हैगी आ, असीं भी पिंडां च फिरदे आ, इहदे विच बहुते बच्चे पता किहड़े आ जेड़े नशेड़ी हो चुके आ, ਉਹਨਾਂ ਵਿੱਚੋਂ ਹੀ ਕੁਛ ਲੋਕ ਜਿਹੜੇ ਨਸ਼ੇ ਦਾ ਸੇਵਨ ਕਰਦੇ ਆ ਨਾ, ਕੁਛ ਪੈਟਰੀ ਡੀਲਰ ਵੀ ਹੈਗੇ ਆ ਲੋਕਲ ਲੈਵਲ 'ਤੇ, ਪ੍ਰਚੂਨ 'ਚ ਵੇਚਦੇ ਵੀ ਆ, ਆਪ ਵੀ ਖਾਂਦੇ ਆ, ਲੋਕਾਂ ਨੂੰ ਵੀ ਖਵਾਉਂਦੇ ਆ। ਸੋ ਇਸ ਇਹਨਾਂ ਵਿੱਚ ਬਹੁਤ ਗਿਣਤੀ ਛੋਟੇ ਲੈਵਲ ਦੇ ਪੈਟਰੀ ਡੀਲਰ, ਵੱਡੇ ਸਮਗਲਰ ਨਹੀਂ ਹੈਗੇ, ਤੁਹਾਡਾ ਥੋੜੇ ਬਹੁਤ ਹੋਣਗੇ ਮੀਡੀਅਮ ਲੈਵਲ ਦੇ, ਵੱਡੇ ਦਾ ਉੱਪਰੋਂ ਚੇਨ ਹੁੰਦੀ ਆ, ਕੋਈ ਵੀ ਚੇਨ ਦੇ ਸਿਰੇ ਤੱਕ ਪਹੁੰਚੇ ਹੁਣ ਦੱਸ ਦਿਓ, ਕਿਸੇ ਵੀ ਚੇਨ ਦੇ ਸਿਰੇ ਤੱਕ। ਇੱਕ ਹੋਰ ਛੋਟਾ ਬ੍ਰੇਕ ਲਵਾਂਗੇ, ਬ੍ਰੇਕ ਤੋਂ ਵਾਪਸ ਆਵਾਂਗੇ ਆਖਰੀ ਹਿੱਸੇ ਵਿੱਚ ਹੋਵਾਂਗੇ। ਸਵਾਲ ਇੱਕੋ ਮਹੱਤਵਪੂਰਨ ਅਸੀਂ ਪੁੱਛ ਰਹੇ ਹਾਂ ਕਿ ਨਸ਼ਿਆਂ ਦੀ ਰੋਕਥਾਮ ਲਈ ਕੈਪਟਨ ਕੋਲ ਇਕੱਲੀ ਕੌਮੀ ਨੀਤੀ ਦਾ ਹੱਲ ਹੀ ਬਚਿਆ। ਸਨਵਾਰੀ ਸਾਹਿਬ, ਵਨ ਨੇਸ਼ਨ ਵਨ ਟੈਕਸ ਦੀ ਤੁਸੀਂ ਗੱਲ ਕਰਦੇ ਹੋ, ਵਨ ਨੇਸ਼ਨ ਵਨ ਡਰੱਗ ਪਾਲਿਸੀ ਦੀ ਗੱਲ ਕਿਉਂ ਨਹੀਂ ਕਰਦੇ? ਬਿਲਕੁਲ, ਮੈਂ ਤਾਂ ਪਹਿਲੇ ਹੀ ਓਪਨਿੰਗ 'ਚ ਕਿਹਾ ਸੀ ਕਿ ਸਾਹਿਬ ਇਹ ਜਿਹੜਾ ਨਸ਼ਾ ਮੁਕਤੀ ਖਾਲੀ ਇੱਕ ਸਰਕਾਰ ਦੀ ਪ੍ਰੋਬਲਮ, ਸਟੇਟ ਸਰਕਾਰ, ਮੈਂ ਇੱਕ ਡਰੱਗ ਪਾਲਿਸੀ ਦੀ ਗੱਲ ਕਰ ਰਿਹਾ ਹਾਂ ਕਿ ਸੈਂਟਰ ਗਵਰਨਮੈਂਟ ਡਰੱਗ ਪਾਲਿਸੀ ਤੇ ਕੰਮ ਕਰਨਾ ਚਾਹੁੰਦੀ ਹੈ। ਨਾ ਪੱਕਾ, ਮੈਂ ਕਹਿੰਦਾ ਸਾਨੂੰ ਤਾਂ ਜਿਹੜਾ ਦੇਸ਼ ਵਾਸਤੇ ਬੈਟਰਮੈਂਟ ਹੋਣਾ, ਜਵਾਨਾਂ ਵਾਸਤੇ ਬੈਟਰ, ਅਸੀਂ ਸਭ ਕੁਝ ਕਰਨ ਨੂੰ ਤਿਆਰ ਹੈ, ਬਟ ਉਹ ਪਾਲਿਸੀ ਅਸੀਂ ਬਣਾਉਣ ਨੂੰ ਤਿਆਰ ਹੈ। ਵਨ ਟੈਕਸ ਦੀ ਗੱਲ ਕਰ ਰਹੇ ਹੋ ਤੁਸੀਂ, ਸਾਡੇ ਕੋਲ GST ਕੌਂਸਲ ਹੈ, ਉਹਦੇ ਸਾਰੇ ਸਟੇਟ ਦੇ ਚੀਫ ਇਹਨਾਂ ਦੇ ਕੌਂਸਲ ਬਣਾਉਣੀ ਚਾਹੀਦੀ ਕੋਈ ਨਾ। ਮੈਂ ਕਹਿੰਦਾ ਕਿ ਲੈਟਰ ਹੁਣ ਦੇਖੀ ਥੋਟ ਪ੍ਰੋਸੈਸ ਚਾਲੂ ਹੋਇਆ, ਜ਼ਰੂਰ ਹੋਊਗੀ, ਬਟ ਕਹਿਣ ਦਾ ਮਤਲਬ ਇਹ ਤੋਂ ਪਹਿਲਾਂ ਵੀ ਕੈਪਟਨ ਅਮਰਿੰਦਰ ਸਿੰਘ ਮੰਗ ਕਰ ਚੁੱਕੇ ਹੈ, ਇਹ ਤੋਂ ਪਹਿਲਾਂ ਵੀ ਡਿਮਾਂਡ ਹੋ ਚੁੱਕੀ ਹੈ, ਪਹਿਲੀ ਵਾਰ ਡਿਮਾਂਡ ਨਹੀਂ ਹੋਈ ਕੈਪਟਨ ਅਮਰਿੰਦਰ ਸਿੰਘ ਜੀ ਜਿਹੜੇ, ਤੁਹਾਡਾ 2022 ਦੇ ਪਲਾਨ ਚ ਹੈ? ਨਹੀਂ, 2022 ਤੋਂ, ਹਰ ਚੀਜ਼ ਤੁਸੀਂ 2022 ਨਾਲ ਜੋੜ ਦਿੰਦੇ? ਨਹੀਂ ਨਹੀਂ, 2022 ਤੋਂ ਬੜਾ ਇੰਪੋਰਟੈਂਟ ਇੱਕ ਮਾਈਲੇਜ ਸਟੇਜ ਚਲੇ ਕਿ ਹਿੰਦੁਸਤਾਨ ਦੀ ਆਜ਼ਾਦੀ ਦੇ 75 ਸਾਲ ਹੋ ਜਾਣਗੇ, 2022 ਕੋ ਤਾਂ ਪਹਿਲੇ ਹੀ ਬਣਨਾ ਚਾਹੀਦਾ ਇਹ ਤਾਂ ਚੀਜ਼ ਹੈ, ਬਟ ਇੰਪਲੀਮੈਂਟੇਸ਼ਨ ਤਾਂ ਸਟੇਟ ਨੇ ਕਰਨਾ ਹੈ, ਅਪੋਜੀਸ਼ਨ ਐਂਡ ਗਵਰਨਮੈਂਟ ਦੋਨੋਂ, ਇਹ ਇੰਪੋਰਟੈਂਟ ਮੁੱਦਾ ਹੈ ਸਰ ਜੀ, ਇਹ ਪਾਸ ਹੋਣ ਦਾ ਸਵਾਲ ਇਹ ਹੈਗਾ, ਜਿਹੜਾ ਹੁਣ ਵੀ ਜਵਾਬ ਦਿੱਤਾ ਗਿਆ, ਅਫੀਮ ਦੀ ਖੇਤੀ ਕਿਤੇ ਹੁੰਦੀ ਹੈ ਕਿਤੇ ਨਹੀਂ ਹੁੰਦੀ, ਕਿਤੇ ਲਾਇਸੈਂਸ ਹੈ ਕਿਤੇ ਨਹੀਂ ਹੈ, ਬਿਲਕੁਲ ਬਿਲਕੁਲ, ਤਾਂ ਕਰਕੇ ਡਰੱਗ ਪਾਲਿਸੀ ਦਾ ਸਵਾਲ ਹੁੰਦਾ। ਯੈਸ ਯੈਸ, ਨਹੀਂ ਨਹੀਂ, ਪੂਰੀ ਕੰਟਰੀ ਵਾਸਤੇ ਡਰੱਗ ਪਾਲਿਸੀ ਬਣਨੀ ਚਾਹੀਦੀ ਹੈ ਔਰ ਬਣੂਗੀ, ਇਹ ਸਾਡੀ ਸਰਕਾਰ ਹੀ ਬਣਾਉਂਦੀ ਹੈ। ਕੌਮੀ ਨੀਤੀ ਨਾਲ ਸਮੱਸਿਆ ਦਾ ਹੱਲ ਹੋ ਜਾਊਗਾ?
ਕਮਿਊਨਿਟੀ ਜਿਹੜਾ ਹੈਗਾ ਉਹਦੇ ਨਾਲ ਇਹ ਦੈਟ ਵਿਲ ਬੀ ਅ ਵੈਰੀ ਫਸਟ ਪੋਜ਼ਿਟਿਵ ਸਟੈਪ ਕਮਿਊਨਿਟੀ ਦੇ ਵਿੱਚ ਆਉਣਾ ਚਾਹੀਦਾ ਹੈਗਾ ਕਿ ਜਿਹੜਾ ਸਬਜੈਕਟ ਹੈਗਾ ਇਹਨੂੰ ਤੁਸੀਂ ਕਨਕਰੈਂਟ ਲਿਸਟ ਦੇ ਵਿੱਚ ਲਿਆਓ ਕਮਿਊਨਿਟੀ ਦੇ ਵਿੱਚ ਆਉਣਾ ਚਾਹੀਦਾ ਹੈਗਾ ਕਿ ਕਿਸ ਤਰੀਕੇ ਨਾਲ ਡਰੱਗ ਸਪਲਾਈ ਦੀ ਚੇਨ ਕੱਟੇਗੀ ਕਿਸ ਤਰ੍ਹਾਂ ਜਿਹੜੇ ਬੰਦੇ ਹੈਗੇ ਨੇ ਉਹਨੂੰ ਫੜੇ ਜਾਣਗੇ ਕਿਸ ਤਰ੍ਹਾਂ ਉਹਨਾਂ ਨੂੰ ਡੀਟੌਕਸ ਕੀਤਾ ਜਾਏਗਾ ਕਿਸ ਤਰ੍ਹਾਂ ਉਹਨਾਂ ਨੂੰ ਰਿਹੈਬਲੇਟ ਕੀਤਾ ਜਾਏਗਾ ਕਿਸ ਤਰ੍ਹਾਂ ਉਹਨਾਂ ਦੀ ਕਾਉਂਸਲਿੰਗ ਹੋਏਗੀ ਕਿਸ ਤਰ੍ਹਾਂ ਸਪੋਰਟਸ ਐਕਟੀਵਿਟੀਜ਼ ਵਧਣਗੀਆਂ ਕਿਸ ਤਰ੍ਹਾਂ ਨੌਜਵਾਨਾਂ ਦੀ ਜੌਬ ਹੋਏਗੀ ਇਹ ਸਾਰਾ ਕੰਪਲੈਕਸ ਪ੍ਰੋਗਰਾਮ ਹੈਗਾ ਜਿਹੜਾ ਕਿ ਇੱਕ ਬਗੈਰ ਨੈਸ਼ਨਲ ਪਾਲਿਸੀ ਦੇ ਨਹੀਂ ਹੋ ਸਕਦਾ ਜਿਹਦੇ ਵਿੱਚ ਇਕੁਅਲ ਕੰਟਰੀਬਿਊਸ਼ਨ ਹੋਣਾ ਪਏਗਾ ਸਟੇਟ ਗਵਰਨਮੈਂਟ ਦਾ ਅਤੇ ਸੈਂਟਰਲ ਗਵਰਨਮੈਂਟ ਦਾ ਈਡੀ ਵਿਦਾਊਟ ਪ੍ਰੈਸ਼ਰ ਕੰਮ ਕਰ ਸਕੇਗੀ ਈਡੀ ਵਿਦਾਊਟ ਪ੍ਰੈਸ਼ਰ ਬਿਲਕੁਲ ਨਹੀਂ ਫਿਰ ਕਮਿਊਨਿਟੀ ਕਰੂਗੀ ਕੀ ਫਿਰ ਕਮਿਊਨਿਟੀ ਦੈਟਸ ਵਾਈ ਆਈ ਸੈਡ ਇਟਸ ਗੋਇੰਗ ਟੂ ਦ ਫਰਸਟ ਪੋਜ਼ਿਟਿਵ ਸਟੈਪ ਇਨ ਦੈਟ ਡਾਇਰੈਕਸ਼ਨ ਉਹਦੇ ਬਾਅਦ ਜਿਸ ਤਰ੍ਹਾਂ ਅਸੀਂ ਮੈਂ ਕਹਿਣਾ ਹੈਗਾ ਕਿ ਅਮੈਰੀਕਨ ਪ੍ਰੈਜ਼ੀਡੈਂਟ ਹੈਗਾ ਉਹਨੇ ਡਿਕਲੇਅਰ ਕੀਤਾ ਕਿ ਅਮੈਰੀਕਾ ਹੈਜ਼ ਅ ਓਪੀਅਰ ਪ੍ਰੋਬਲਮ ਔਰ ਉਹਨੇ ਓਪੀਅਰ ਐਮਰਜੈਂਸੀ ਡਿਕਲੇਅਰ ਕੀਤੀ ਗੋ ਫੋਰ ਦੈਟ ਪ੍ਰੋਗਰਾਮ ਬਾਕੀ ਜਿਹੜੀ ਗੱਲਾਂ ਹੈਗੀਆਂ ਨੇ ਹੌਲੀ ਹੌਲੀ ਉਹਦੇ 'ਚ ਆਉਣਗੀਆਂ ਪਹਿਲੇ ਪੋਲਿਸੀ ਆਏਗੀ ਉਹਦਾ ਰਿਵਿਊ ਹੋਏਗਾ ਜਿਹੜੀ ਸ਼ਾਰਟ ਕਮਿੰਗਸ ਹੋਣਗੀਆਂ ਦੂਰ ਕੀਤੀ ਜਾਣਗੀ ਇਹ ਨਹੀਂ ਕਿ ਕਿੱਥੇ ਕੋਈ ਰੱਬ ਜਿਹੜਾ ਹੈਗਾ ਇੱਕ ਪਰਫੈਕਟ ਪੋਲਿਸੀ ਬਣਾ ਕੇ ਲੈ ਕੇ ਆਏਗਾ ਪੋਲਿਸੀ ਬਣੀ ਉਹਦੇ 'ਚ ਚੇਂਜਿਸ ਆਉਣਗੇ ਉਹਦੇ 'ਚ ਅਮੈਂਡਮੈਂਟਸ ਹੋਣਗੇ ਉਹਨੂੰ ਅਕੋਰਡਿੰਗਲੀ ਦੈਟਸ ਐਨ ਔਰਗੈਨਿਕ ਕਨਸੈਪਟ ਠੀਕ ਹੈ ਡਾਟਾ ਪਹਿਲਾਂ ਕਰਕੇ ਜੇ ਕਮਿਊਨਿਟੀ ਦੇ ਲਈ ਕੰਮ ਅੱਗੇ ਵੱਧਦਾ ਹੈ ਕੋਸ਼ਿਸ਼ਾਂ ਹੁੰਦੀਆਂ ਹੈਗੀਆਂ ਸਿਹਤ ਮਹਿਕਮੇ 'ਤੇ ਕੀ ਪ੍ਰਭਾਵ ਪਵੇਗਾ ਇਸਦਾ ਦੇਖੋ ਜੇ ਕਮਿਊਨਿਟੀ ਦੇ ਕੰਮ ਅੱਗੇ ਵੱਧਦਾ ਹੈ ਤਾਂ ਸਿਹਤ ਮਹਿਕਮੇ ਨੂੰ ਤਾਂ ਕਿਉਂਕਿ ਹੁਣ ਉਹ ਫੰਡਾਂ ਤੋਂ ਸਟਾਰਟ ਹੈ ਬਹੁਤ ਸਾਰੇ ਪ੍ਰੋਗਰਾਮ ਹੁਣ ਵੀ ਕੇਂਦਰੀ ਚਾਹੇ ਉਹ NRHM ਹੈ ਚਾਹੇ ਉਹ NHM ਹੈ ਚਾਹੇ ਉਹ ਏਡਜ਼ ਕੰਟਰੋਲ ਸੁਸਾਇਟੀ ਹੈ ਬਹੁਤ ਸਾਰੇ ਫੰਡ ਜਿਹੜੇ ਜਨਨੀ ਸੁਰੱਖਿਆ ਯੋਜਨਾ ਹੈ ਉਹ ਕੇਂਦਰ ਤੋਂ ਹੀ ਆ ਰਹੇ ਨੇ ਉਹ ਵੱਖ ਵੱਖ ਸਰਕਾਰਾਂ ਚਲਾਉਂਦੀਆਂ ਰਹੀਆਂ ਬਲਕਿ ਇੱਥੇ ਤਾਂ ਹਿੰਦੁਸਤਾਨ 'ਚ ਹੋਵੇ ਕਿ ਸਾਡਾ ਫੈਡਰਲਿਜ਼ਮ ਟੁੱਟਦਾ ਗਿਆ ਐਜੂਕੇਸ਼ਨ ਸਿਹਤ ਜਿਹੜੀਆਂ ਪਿਓਰਲੀ ਸਟੇਟ ਸਬਜੈਕਟ ਸੀ ਉਹ ਵੀ ਕਿਸਮ ਦੇ ਸੈਂਟਰ ਦੇ ਉੱਤੇ ਕਨਕਰੈਂਟ ਲਿਸਟ 'ਤੇ ਚਲੇ ਗਏ ਆਹ ਕਨਕਰੈਂਟ ਲਿਸਟ 'ਤੇ ਜਾਣਾ ਜ਼ਿਆਦਾ ਜ਼ਰੂਰੀ ਹੈ ਕਿਉਂਕਿ ਇਹਦੇ ਵਿੱਚ ਜਿਹੜੇ ਐਕਟ ਨੇ ਜਿਹੜਾ ਸਾਰਾ ਕੁਛ ਲਾਗੂ ਹੋਣਾ ਹੈ ਉਹ ਕੇਂਦਰ ਨੇ ਕਰਨਾ ਕੇਂਦਰ ਅਤੇ ਸੂਬਾ ਸਰਕਾਰਾਂ ਦੀ ਇੱਕ ਦੂਜੇ ਨਾਲ ਕੰਘੀ ਪੈ ਕੇ ਇਕੱਠੇ ਜਿਹੜੀ ਮਰਜ਼ੀ ਸਰਕਾਰ ਹੋਵੇ ਜਿਹੜੀ ਮਰਜ਼ੀ ਪਾਰਟੀ ਹੋਵੇ ਇਹ ਤਾਂ ਠੀਕ ਹੋਊਗਾ ਔਰ ਇਹ ਮੈਂ ਐਗਰੀ ਕਰਦਾ ਕਿ ਜੇ ਇੱਕ ਇਹ ਯੂਨੀਫਾਰਮ ਐਕਟ ਬਣਦਾ ਨਸ਼ਿਆਂ ਦੇ ਵਾਸਤੇ ਨੈਸ਼ਨਲ ਪਾਲਿਸੀ ਡਰੱਗ ਪਾਲਿਸੀ ਨਹੀਂ ਮੈਂ ਕਹਾਂਗਾ ਅਸਲ ਕਨਫਿਊਜ਼ ਕੀ ਕਰਿਆ ਜਾਂਦਾ ਨੈਸ਼ਨਲ ਡਰੱਗ ਪਾਲਿਸੀ ਦਾ ਮਤਲਬ ਸਾਰੀਆਂ ਦਵਾਈਆਂ ਪੈਨਸਿਲ ਲਵਾਉਣੀਆਂ ਚਾਹੀਏ ਇੱਥੇ ਨਸ਼ਿਆਂ ਦੀ ਪਾਲਿਸੀ ਇੰਟੋਕਸੀਕੈਂਟਸ ਇਹਨੂੰ ਸਬਸਟੈਂਸ ਅਬਿਊਜ਼ ਕਹਿੰਦੇ ਨੇ ਸੋ ਇਹ ਡਰੱਗ ਕਹਿ ਕੇ ਬੜੀ ਕਨਫਿਊਜ਼ਨ ਹੋ ਰਹੀ ਹੈ ਨੈਸ਼ਨਲ ਡਰੱਗ ਪਾਲਿਸੀ ਆਲਰੇਡੀ ਹੈਗੀ ਆ ਉਹ ਚੰਗੀ ਆ ਮਾੜੀ ਆ ਵੱਖਰੀ ਗੱਲ ਹੈ ਇਹ ਜਿਹੜੀ ਨਸ਼ਿਆਂ ਦੇ ਬਾਰੇ ਪਾਲਿਸੀ ਜਿਹੜੀ ਹੈ NDPS ਐਕਟ ਦੇ ਅੰਡਰ ਜਿਹੜੀ ਹੈ ਸਾਈਕੋਟ੍ਰੋਪਿਕ ਡਰੱਗਸ ਦੇ ਅੰਡਰ ਇਹ ਪਾਲਿਸੀ ਸਬਸਟੈਂਸ ਅਬਿਊਜ਼ ਹਾਂ ਸਬਸਟੈਂਸ ਅਬਿਊਜ਼ ਵਾਸਤੇ ਸਾਈਕੋਟ੍ਰੋਪਿਕ ਡਰੱਗਸ ਵਾਸਤੇ NDPS ਐਕਟ ਵਾਸਤੇ ਇੱਕ ਪਾਲਿਸੀ ਬਣਨੀ ਚਾਹੀਦੀ ਹੈ ਉਹਦੇ ਵਾਸਤੇ ਇੱਕ ਡੈਡੀਕੇਟਡ ਬਜਟ ਹੋਣਾ ਚਾਹੀਦਾ ਉਹਦੇ ਵਾਸਤੇ ਇੱਕ ਡੈਡੀਕੇਟਡ ਸਿਸਟਮ ਹੋਣਾ ਚਾਹੀਦਾ ਇੰਪਲੀਮੈਂਟੇਸ਼ਨ ਦਾ ਵੀ ਮੋਨੀਟਰਿੰਗ ਦਾ ਵੀ ਅਤੇ ਰੈਕਟੀਫਿਕੇਸ਼ਨ ਦਾ ਵੀ ਬਾਕੀ ਸ਼ੁਰੂ 'ਚ ਬਹੁਤ ਸਾਰੀਆਂ ਦਿੱਕਤਾਂ ਆਉਂਦੀਆਂ ਨੇ ਜਦ ਤੁਸੀਂ ਕੋਈ ਵੀ ਪਾਲਿਸੀ ਬਣਾਉਣ ਜੋ ਕਈ ਚੀਜ਼ਾਂ ਚੇਂਜ ਕਰਨੀਆਂ ਪੈਂਦੀਆਂ ਨੇ ਪ੍ਰੈਕਟੀਕਲੀ ਉਹ ਹੋਣੀ ਚਾਹੀਦੀ ਸੋ ਇਹ ਜ਼ਰੂਰੀ ਹੈ ਅਤੇ ਉਹਦੇ ਵਿੱਚ ਨਹੀਂ ਤਾਂ ਸਟੇਟਾਂ ਇਹ ਨਸ਼ੇ ਦਾ ਕੰਮ ਨਹੀਂ ਰੋਕ ਸਕਣੀਆਂ ਖਾਸ ਕਰਕੇ ਪੰਜਾਬ ਵਰਗੀ ਸਟੇਟ ਜਿਹੜਾ ਇੰਟਰਨੈਸ਼ਨਲ ਬਾਰਡਰ 'ਚ ਹੈ ਉਹ ਨਾਰਕੋ ਟੈਰਰਿਜ਼ਮ ਹੋਵੇ ਨਾ ਹੋਵੇ ਹੈਗਾ ਵੈਸੇ ਸ਼ਸ਼ੀਕਾਂਤ ਜੀ ਤਾਂ ਸਿਆਣੇ ਨੇ ਪਰ ਮੈਨੂੰ ਲੱਗਦਾ ਕਿਉਂਕਿ ਡਰੱਗ ਦਾ ਬਹੁਤ ਜ਼ਿਆਦਾ ਪੈਸਾ ਬਹੁਤ ਹੀ ਹੈਰੋਨ ਦਾ ਪੈਸਾ ਜਿਹੜਾ ਦੂਜੇ ਪਾਸੇ ਵੀ ਵਰਤਿਆ ਜਾ ਰਿਹਾ ਹੈ ਆਪਣੇ ਵਾਸਤੇ DGP ਸਾਹਿਬ ਸਾਡੇ ਕੋਲ ਬੈਠੇ ਇਹ ਕਹਿੰਦੇ ਨੇ ਕਿ ਜਿਹੜਾ ਪੈਸਾ ਆਉਂਦਾ ਉਹ ਟੈਰਰਿਜ਼ਮ ਲਗਾਉਂਦੇ ਮੈਂ ਜੋ ਆਪਣੇ ਵਿਚਾਰ ਤੇ ਸੋਚਦਾ ਹਾਂ ਕਿ ਜਿਹੜੀ ਜੀ ਜੋ ਡਰੱਗ ਔਰ ਨਾਰਕੋਟਿਕ ਟੈਰਰਿਜ਼ਮ ਹੈ ਇਹ ਮਤਲਬ ਕਿ ਜਿਹੜੇ ਦੁਸ਼ਮਣ ਹੈ ਬੰਦੂਕ ਲੈ ਕੇ ਆਉਣ ਤੋਂ ਟੈਰਰਿਜ਼ਮ ਕਰਨ ਤੋਂ ਬਜਾਏ ਉਹ ਨਸ਼ਾ ਲੈ ਕੇ ਸਾਡੇ ਮੁੰਡਿਆਂ ਦੇ ਉਹਨੂੰ ਨਾਰਕੋ ਟੈਰਰਿਜ਼ਮ ਕਿਹਾ ਜਾਂਦਾ ਨਾ ਸਰ ਜਿਹੜੀ ਪਾਲਿਸੀ ਮੈਂ ਜਿਹੜੀ ਮੈਂ ਗੱਲ ਕਰ ਰਿਹਾ ਸੀ ਉਹ ਜਿਹੜੀ ਯੂਨਾਈਟਿਡ ਨੇਸ਼ਨਸ ਦੀ ਡੈਫੀਨੇਸ਼ਨ ਹੈਗੀ ਉਹਦੇ ਮੁਤਾਬਕ ਕਿਹਾ ਸੀ ਆਫ ਕੋਰਸ ਜਿਹੜਾ ਡਰੱਗ ਆ ਰਿਹਾ ਹੈਗਾ ਦੈਟ ਇਜ਼ ਆਲਸੋ ਟੈਰਰਿਜ਼ਮ ਨੋ ਡਾਊਟ ਅਬਾਊਟ ਇਟ ਨਹੀਂ ਮੋਰ ਦੇਖੋ ਜਿਹੜੀ ਡੈਫੀਨੇਸ਼ਨ ਹੈ ਉਹ ਆਪਾਂ ਨੂੰ ਨੈਸ਼ਨਲ ਇੰਟਰਨੈਸ਼ਨਲ ਜਿਹੜੇ ਸਟੈਂਡਰਡ ਉਹਦੇ ਮੁਤਾਬਕ ਹੀ ਰੱਖਣੀ ਪਊਗੀ ਸਾਡੀ ਉਹਦੇ ਬਾਰੇ ਸਮਝ ਕੀ ਆ ਵੱਖਰੀ ਹੋਆ ਆਪਾਂ ਡੈਫੀਨੇਸ਼ਨ ਨਹੀਂ ਚੇਂਜ ਕਰ ਸਕਦੇ ਡੈਫੀਨੇਸ਼ਨ ਉਹੀ ਹੈ ਇੱਕ ਏਮਸ ਦਾ ਜਿਹੜਾ ਜ਼ਿਕਰ ਕੀਤਾ ਨੇ ਏਮਸ ਦੀ ਜਿਹੜੀ ਰਿਪੋਰਟ ਹੈਗੀ ਆ ਹਾਂਜੀ ਹਾਂਜੀ OAT ਕਲੀਨਿਕ ਬਾਰੇ ਵੀ ਜ਼ਿਕਰ ਕੀਤਾ ਹੈਗਾ ਜਿਹੜੀ OAT ਕਲੀਨਿਕ ਜਿਹੜੀਆਂ ਮੈਂ ਦੱਸਦਾ ਉਹਦੇ 'ਚ ਉਹਦੇ ਬਾਰੇ ਥੋੜ੍ਹਾ ਜਿਹਾ ਮੈਂ ਮੋਟੀ ਜੀ ਗੱਲ ਦੋ ਲਾਈਨਾਂ 'ਚ ਦੱਸਦਾ ਪਹਿਲੀ ਗੱਲ ਏਮਸ ਨੇ ਪਹਿਲਾਂ ਸਟੱਡੀ ਕਰੀ ਇੱਕ ਉਹ ਪੰਜਾਬ ਦੀ ਸਟੱਡੀ ਸੀ ਉਹਦੇ ਵਿੱਚ 282,000 ਕਰੀਬ ਬੰਦਾ ਜਿਹੜਾ ਉਹਨਾਂ ਨੇ ਕਿਹਾ OPM ਅਡਿਕਟ ਹੈ 800,000 ਤਕਰੀਬਨ ਬੰਦਾ ਜਿਹੜਾ OPM ਵੈਸੇ ਖਾਂਦਾ ਅਡਿਕਟ ਨਹੀਂ ਹੈ ਅਤੇ ਉਹਦੇ 'ਚ ਲਿਖਿਆ 1,600,000 ਬੰਦਾ ਜਿਹੜਾ ਉਹ ਤੰਬਾਕੂ ਨੂੰ ਅਡਿਕਟ ਹੈ ਅਤੇ 2,200,000 ਬੰਦਾ 2,200,000 ਤੋਂ ਵੱਧ ਰਾਦਰ ਲਾ ਕੇ ਵਰਤਿਆ 1,640,000 ਉੱਥੇ 2,200,000 ਤੋਂ ਵੱਧ ਬੰਦਾ ਜਿਹੜਾ ਉਹ ਸ਼ਰਾਬ ਨੂੰ ਅਡਿਕਟ ਹੈ ਸੋ ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਪਹਿਲਾਂ ਕੀ ਸੀ ਅਸੀਂ ਦਾਖਲ ਕਰਕੇ ਡੀਟੋਕਸੀਫਿਕੇਸ਼ਨ ਕਰਦੇ ਸੀ
ਇੱਥੇ ਜੇਲ੍ਹਾਂ 'ਚ ਮੈਂ ਆਪ ਇੰਚਾਰਜ ਰਿਹਾ ਇਸ ਪ੍ਰੋਗਰਾਮ ਦਾ 2012 'ਚ ਪੰਜਾਬ ਸਰਕਾਰ ਉਹਨਾਂ ਅਸੀਂ ਜੇਲ੍ਹਾਂ ਦੇ ਵਿੱਚ ਬੈਰਕਾਂ ਬਣਾਈਆਂ ਸਭ ਕੁਛ ਕਰਿਆ ਉੱਥੇ ਸਾਰੇ ਟੈਸਟ ਹੋ ਰਹੇ ਨੇ ਜੇ ਉਹ ਉਦੋਂ ਬਾਅਦ ਇਹ ਆਇਆ ਕਿ ਇਹਨਾਂ ਨੂੰ ਦਾਖਲ ਕਰਕੇ ਇਲਾਜ ਤਾਂ ਇੰਨਾ ਦਾ ਹੋ ਹੀ ਨਹੀਂ ਸਕਦਾ ਇੱਕ ਵੀ ਤੁਸੀਂ OPD ਟ੍ਰੀਟਮੈਂਟ ਹੈ ਇਹ ਓਪੀਏਡ ਆਊਟਡੋਰ ਅਸਿਸਟਡ ਟ੍ਰੀਟਮੈਂਟ ਕਹਿੰਦੇ ਨੇ ਊਟ ਕਲੀਨਿਕ ਉਹਨਾਂ ਨੇ ਕਹਿੰਦੇ ਉਹਦੇ ਅੰਡਰ ਇਹਨਾਂ ਨੇ ਤਕਰੀਬਨ 150 ਕਲੀਨਿਕ ਖੋਲਿਆ ਹੋਇਆ 150 ਤੋਂ ਵੀ ਉੱਪਰ ਹੈ ਪਰ ਉਹ ਸਫੀਸ਼ੀਐਂਟ ਨਹੀਂ ਹੈਗੇ ਜਿੰਨੇ ਬੰਦੇ ਇਹਨੂੰ ਅਡਿਕਟ ਨੇ ਉਹਨਾਂ ਨੂੰ ਸਫੀਸ਼ੀਐਂਟ ਹੀ ਨਹੀਂ ਹੈਗੇ ਉਹ ਇਹ ਕਰ ਸਕਦੇ ਸੀ ਕਿ ਹਰ ਪਰ ਕਿਉਂਕਿ ਇਹਨਾਂ ਦੀ ਮੋਨੀਟਰਿੰਗ ਮੈਕਨਿਜ਼ਮ ਬਹੁਤ ਮਾੜੀ ਹੈ ਇਹਨਾਂ ਨੇ ਤਾਂ ਅੱਜ ਤੱਕ ਇਹ ਨਹੀਂ ਪਾਇਆ ਹੋਇਆ ਆਪਣੇ ਵੈਬਸਾਈਟ ਦੇ ਉੱਤੇ ਕਿ ਕਿੰਨੇ ਸਾਡੇ ਕੋਲ ਰਿਟੇਲ ਕਮਿਸ਼ਨ ਨੇ ਮੈਂ ਜਦ ਵੀ 6 ਮਹੀਨਾ ਤੋਂ ਹੋ ਗਿਆ ਜਦੋਂ ਖੋਲਦਾ ਕਹਿੰਦੇ ਪੇਜ ਇਜ਼ ਅੰਡਰ ਰੀਕੰਸਟਰਕਸ਼ਨ ਉਹ ਪਤਾ ਨਹੀਂ ਕਦ ਰੀਕੰਸਟਰਕਟ ਹੋਏ ਕਿਉਂਕਿ ਉਹ ਕੈਮਿਸਟ ਵੇਚ ਰਿਹਾ ਦਵਾਈਆਂ ਉਹੀ ਬੁਪਰੀਨੋਰਫਿਨ ਜਿਹੜੀ ਕਿ ਅਸੀਂ ਡਰੱਗ ਦੀ ਸਬਸਟੀਟਿਊਸ਼ਨ ਥੈਰੇਪੀ ਚ ਵਰਤਦੇ ਐਲਪ੍ਰੈਕਸ ਦੈਟ ਇਜ਼ ਬੀਇੰਗ ਯੂਜ਼ਡ ਐਜ਼ ਅ ਨਸ਼ਾ ਬਸ ਇਹ ਜਤਾਰਥ ਸਿੰਘ ਜਿਹੜਾ ਕਿਸੇ ਮੁਹਿੰਮ ਦੀ ਜ਼ਰੂਰਤ ਆ ਵੱਡੀ ਮੁਹਿੰਮ ਦੀ ਦੇਖੋ ਉਹ ਤਾਂ ਹੈ ਹੀ ਆ ਗਰਗ ਸਾਹਿਬ ਨੇ ਦੱਸਤਾ ਦਿੱਤਾ ਹੈ ਵੀ ਨਸ਼ਾ ਛਡਾਉਣ ਲਈ ਜਿਹੜੀ ਗੋਲੀ ਉਹਨੂੰ ਖਿਲਾਉਣੀ ਆ ਉਹਨੂੰ ਨਸ਼ੇ ਦੇ ਤੌਰ 'ਤੇ ਵਰਤਿਆ ਜਾ ਰਿਹਾ ਹੈ ਸੋ ਇਹਦੇ ਵਿੱਚ ਸਭ ਤੋਂ ਵੱਡੀ ਗੱਲ ਤਾਂ ਪਹਿਲਾਂ ਇਹ ਆ ਵੀ ਸਿਆਸੀ ਇੱਛਾ ਸ਼ਕਤੀ ਚਾਹੀਦੀ ਆ ਸਰਕਾਰ ਦੀ ਇੱਛਾ ਸ਼ਕਤੀ ਤੋਂ ਬਾਅਦ ਇੱਕ ਸੋਸ਼ਲ ਚੇਂਜ ਵਾਸਤੇ ਜਿਸ ਤਰ੍ਹਾਂ ਮੁਹਿੰਮ ਚਲਾਈ ਜਾਂਦੀ ਹੈ ਨਾ ਇਸ ਤਰ੍ਹਾਂ ਵੱਡੀ ਮੁਹਿੰਮ ਦੀ ਲੋੜ ਆ ਜਿਹਦੇ ਵਿੱਚ ਸਮਾਜ ਸੇਵੀ ਲੋਕ ਅਤੇ ਸਮਾਜ ਦੇ ਲੋਕ ਵੀ ਅੱਗੇ ਆਉਣ ਅਤੇ ਸਰਕਾਰ ਅਸਿਸਟ ਕਰੇ ਨਹੀਂ ਤਾਂ ਸਰਕਾਰ ਨਾਲ ਟਕਰਾ ਹੋ ਕੇ ਰਹਿ ਜਾਏਗਾ। ਸਤਿ ਸ਼੍ਰੀ ਅਕਾਲ ਜੀ, ਲਾਸਟ ਮਿੰਟ ਤੁਹਾਡੇ ਕੀ ਇਕੱਲੀ ਕੌਮੀ ਨੀਤੀ ਹੀ ਹੱਲ ਹੈ? ਕੌਮੀ ਨੀਤੀ ਜਿਸ ਤਰ੍ਹਾਂ ਮੈਂ ਕਿਹਾ ਇਹ ਫਸਟ ਪੋਜ਼ਿਟਿਵ ਸਟੈਪ ਹੋਏਗਾ ਜਿਹਨੂੰ ਕਿ ਫਰਦਰ ਐਲੋਬੋਰੇਟ ਕਰਕੇ ਉਹਨੂੰ ਡਿਵੈਲਪ ਕਰਕੇ ਇੰਪਲੀਮੈਂਟ ਕਰਨਾ ਪਏਗਾ। ਚਲੋ ਬਹੁਤ ਧੰਨਵਾਦ ਸਤਿ ਸ਼੍ਰੀ ਅਕਾਲ ਜੀ ਤੁਹਾਡਾ, ਡਾਕਟਰ ਗਰਗ ਤੁਹਾਡਾ ਬਹੁਤ ਧੰਨਵਾਦ, ਡਾਕਟਰ ਮੇਜਰ AP ਸੁਨਵਾਰੀਆ ਤੁਹਾਡਾ ਬਹੁਤ ਧੰਨਵਾਦ, ਜਗਤਾਰ ਸਿੰਘ ਜਿਹੜਾ ਤੁਹਾਡਾ ਬਹੁਤ ਧੰਨਵਾਦ। ਨਸ਼ਿਆਂ ਦੀ ਰੋਕਥਾਮ ਦੇ ਲਈ ਕੌਮੀ ਨੀਤੀ ਨਾਲ ਨਸ਼ਾ ਮੁੱਕੇਗਾ, ਅਸੀਂ ਇਹ ਸਵਾਲ ਪੁੱਛਿਆ ਸੀਗਾ। ਨਸ਼ਿਆਂ ਦੀ ਰੋਕਥਾਮ ਲਈ ਕੌਮੀ ਨੀਤੀ ਜੇ ਬਣਦੀ ਹੈ ਕੀ ਇਹ ਕੌਮੀ ਨੀਤੀ 'ਤੇ ਜੇ ਕੰਮ ਹੁੰਦਾ ਹੈਗਾ ਉਹ ਪਹਿਲਾ ਸਟੈਪ ਹੋਊਗਾ, ਉਸ ਤੋਂ ਬਾਅਦ ਇੱਛਾ ਸ਼ਕਤੀ ਨਾਲ ਹੀ ਇਹ ਨਸ਼ਾ ਮੁੱਕ ਸਕਦਾ ਹੈਗਾ। ਜੇ ਇੱਛਾ ਸ਼ਕਤੀ ਨਹੀਂ ਹੋਵੇਗੀ ਤਾਂ ਨਸ਼ਾ ਨਹੀਂ ਮੁੱਕੇਗਾ। ਨਸ਼ਾ ਜਿਹੜਾ ਹੈਗਾ ਪੰਜਾਬ ਦੀ ਜਵਾਨੀ ਨੂੰ ਖਰਾਬ ਕਰ ਰਿਹਾ, ਮੁਲਕ ਦੀ ਜਵਾਨੀ ਨੂੰ ਬਰਬਾਦ ਕਰ ਰਿਹਾ ਹੈਗਾ। ਜਦੋਂ ਰਾਸ਼ਟਰਵਾਦ ਦੀ ਗੱਲ ਹੁੰਦੀ ਹੈ ਤਾਂ ਫਿਰ ਇਸ ਜਵਾਨੀ ਬਾਰੇ ਸੋਚਣਾ ਪਵੇਗਾ, ਜੇ ਰਾਸ਼ਟਰਵਾਦ ਦੀ ਗੱਲ ਹੁੰਦੀ ਹੈ ਤਾਂ ਸਰਹੱਦੀ ਸੂਬੇ ਪੰਜਾਬ ਬਾਰੇ ਸੋਚਣਾ ਪਵੇਗਾ, ਨਾਰਕੋ ਟੈਰਰਿਜ਼ਮ ਬਾਰੇ ਸੋਚਣਾ ਪਵੇਗਾ। ਪੰਜਾਬ ਦੇ ਵਿੱਚ ਜਿਹੜੇ ਡਰੱਗ ਪੈਡਲਰ ਹੈਗੇ ਆ, ਚਾਹੇ ਉਹ ਬਾਹਰ ਬੈਠੇ ਹੈਗੇ ਆ, ਜੇ ਬਾਹਰੋਂ ਫੜ ਕੇ ਲਿਆਉਣੇ ਹੈਗੇ ਤਾਂ ਉਹ ਡਰੱਗ ਪੈਡਲਰਸ ਨੂੰ ਵੀ ਫੜਨਾ ਪਵੇਗਾ, ਜਿਹੜੇ ਬਾਹਰ ਵੱਡੀਆਂ ਮੱਛੀਆਂ ਬੈਠੀਆਂ ਹੈਗੀਆਂ ਉਹਨਾਂ ਨੂੰ ਵੀ ਫੜਨਾ ਪਵੇਗਾ। ਇਹ ਨਹੀਂ ਕਹਿਣਾ ਪਵੇਗਾ ਕਿ ਸਾਡੇ ਵੱਸੋਂ ਬਾਹਰ ਹੈਗਾ, ਵੱਸ ਸਭ ਕੁਛ ਹੈਗਾ। ਇੱਛਾ ਸ਼ਕਤੀ ਜੇ ਹੋਵੇ ਵੱਸ ਵਿੱਚ ਸਭ ਕੁਛ ਆ ਜਾਵੇਗਾ। ਇਕੱਲੀ ਕੌਮੀ ਨੀਤੀ ਨਾਲ ਨਸ਼ਾ ਨਹੀਂ ਮੁੱਕੇਗਾ, ਸਵਾਲ ਬਰਕਰਾਰ ਹੈਗਾ, ਪਰ ਕੌਮੀ ਨੀਤੀ ਨਾਲ ਨਸ਼ਾ ਮੁੱਕਣ ਵੱਲ ਇੱਕ ਕਦਮ ਅੱਗੇ ਵਧਿਆ ਜਾ ਸਕਦਾ। ਜੇ ਚਿੱਠੀ ਇੱਕ ਕਦਮ ਹੈਗੀ ਹੈ ਤਾਂ ਕੇਂਦਰ ਸਰਕਾਰ ਇਸ ਕਦਮ 'ਤੇ ਜਵਾਬ ਕੀ ਦਿੰਦੀ ਹੈਗੀ, ਉਸਦਾ ਇੰਤਜ਼ਾਰ ਰਹੇਗਾ। ਬਹੁਤ ਧੰਨਵਾਦ।